जस टीवी देख रहे हो तुसी, मैं केपी सिंह टू द पॉइंट वी तुहाडा सब दा स्वागत करदा। मुख्तार अंसारी जिहड़ा गैंगस्टर तो विधायक बनिया, डॉन तो विधायक बनिया, बाहुबली तो विधायक बनिया, तो उनके बड़े कनैक्शन गिनाए जाते हैं बार बार। ये कनैक्शन के विचाले ये मामला सुर्खियों में है कि मुख्तार अंसारी नू यूपी पुलिस के हवाले क्यों नहीं किया जा रहा। यूपी सरकार ते पंजाब सरकार इस लिए लड़ाइया लड़ती हैं, सुप्रीम कोर्ट के हुक्म आते हैं, उस तो बाद रोपड़ तो बांदा तक की तैयारी हो जाती है। उस तैयारी में मीडिया के सुर्खियों में बहुत मिलती हैं, कहें ये पिछे कोई वड्डा सियासी कनैक्शन है, इस करके ये सब कुछ किया जा रहा है। मुख्तार अंसारी के उत्ते इंट्रस्ट क्यों है क्या? BSP का विधायक है, मुख्तार अंसारी के पिछे कांग्रेस से BJP आपस में क्यों लड़दियां पईआं? ये सवाल बड़ा महत्वपूर्ण है, तो इस करके सवाल पूछना लाजमी है, मुख्तार अंसारी के किन्ने कनैक्शन? बड़ा सवाल इस डिबेट में जो पूछांगे, गैंगस्टर तो विधायक बने मुख्तार अंसारी लिए पंजाब तो यूपी तक सरकार क्यों पिड़िया, इस सवाल पर बहस होगी। पैनल साडा मौजूद है, उन्होंने तारुफ करा रहे हैं फटाफट, तो उस तो बाद डिबेट शुरू करते हैं। हरचंद सिंह बाठ सीनियर एडवोकेट ने, हरचंद सिंह बाठ सारिया लीगैलिटीज जानते हैं, तो सियासी परतं भी उन्होंने पता है कि क्यों ये जो लीगैलिटीज खड़िया हो जाए, तो क्यों दो सवा दो साल है जो मुख्तार अंसारी एक केस के इतने रखा जाता, तो चलान तक नहीं पेश किया जाता। बाठ साहब बहुत स्वागत है थोड़ा। राणा बलजीत सिंह चहल कांग्रेस से बुला रहे हैं, राणा बलजीत सिंह चहल हरां नूं यह भी पता कि जेल मंत्री की की भूमिका इहदे विच है, तो मुख्यमंत्री की भूमिका है, जेल प्रशासन की भूमिका है, वकीलों की भूमिका है, क्योंकि कांग्रेस से बुला रहे, इन्हों सारा कुछ अंदरला पता, तो राणा बलजीत सिंह चहल तो समझने की कोशिश करा कि यह अंदर खाते हो की रहा है। राणा बलजीत सिंह चहल थोड़ा बहुत स्वागत है। हरजीत सिंह भुल्लर भारतीय जनता पार्टी के सीनियर लीडर ने, RSS नाल जुड़े हुए हैं। हरजीत सिंह भुल्लर हरां नूं यूपी की सियासत बारे ज़्यादा कुछ पता, इस करके हरजीत सिंह भुल्लर सद्या, क्योंकि ये उतो यूपी दे विच बहुत लंबा समा इन्होंने लगाया भी है, उतो की सियासत बारे चंगी तरह जानते हैं, तो उतो यहो जे गैंगस्टर किवें बनते हैं, तो सियासत तक किवें पहुँचते हैं, यह भी भुल्लर साहब को पता, इस करके भुल्लर साहब को सद्या। भुल्लर साहब थोड़ा बहुत स्वागत है। प्रोफेसर मनजीत सिंह पोलिटिकल एनालिस्ट ने, प्रोफेसर मनजीत सिंह राजनीति शास्त्र पढ़ाते हैं, तो राजनीति शास्त्र के विचाले जदों दागी विधायक दागी MPs का जिक्र होता तो प्रोफेसर मनजीत सिंह कहते हैं ये संसद दियां सदन दियां विधानसभा दियां पौड़ियां चढ़ के भी जाते हैं, लगातार सवाल चुकते हैं, पर इन सवालों के विचाले सवाल यह है मुख्तार अंसारी के लिए पोलिटिकल इंट्रस्ट इन्ना क्यों वध्या? प्रोफेसर मनजीत सिंह तो समझांगे। प्रोफेसर मनजीत सिंह बहुत स्वागत है सर तुहाडा। धन्यवाद। राणा बलजीत सिंह चहल, जदों घरों कोई विदा हुंदा ना तो बड़ा अफसोस हुंदा, ਤੁਸੀਂ ਹੁਣ ਬਾਏ ਬਾਏ ਕਹਿ ਰਹੇ ਹੋ ਮੁਖਤਾਰ ਅੰਸਾਰੀ ਨੂੰ ਜਾਂ ਅਫਸੋਸ ਹੋ ਰਿਹਾ ਕਾਂਗਰਸ ਨੂੰ ਵੀ ਭਾਈ ਕਿਉਂ ਚਲਾ ਗਿਆ, ਵਧੀਆ ਮਹਿਮਾਨਨਵਾਜ਼ੀ ਹੋ ਰਹੀ ਸੀ, ਤੁਹਾਡੇ ਤੇ ਇਲਜ਼ਾਮ ਇਹ ਲੱਗਦਾ ਪਿਆ ਚਹਿਲ ਸਾਹਿਬ? KP ਸਾਹਿਬ ਤੁਸੀਂ ਦੇਖੋ ਮੁਖਤਾਰ ਅੰਸਾਰੀ ਐਡਾ ਵੱਡਾ ਗੈਂਗਸਟਰ ਬਾਹੂਬਲੀ ਆ, ਸਾਡੇ ਵੱਲੋਂ ਤਾਂ ਬਾਏ ਬਾਏ ਆ ਉਹਨੂੰ, ਸਾਡੇ ਵੱਲੋਂ ਜਿਹੜਾ ਉਹ ਇੱਥੇ ਪਹਿਲਾਂ ਲਿਆਂਦਾ ਗਿਆ ਸੀ ਉਹਦੇ ਤੇ ਜਿੱਦਾਂ ਉਹਨੇ ਪ੍ਰਾਪਰਟੀ ਮੰਗੀ ਸੀ ਆਪਣੇ ਮੁਹਾਲੀ ਤੋਂ ਇੱਕ ਰੀਅਲ ਅਸਟੇਟ ਦੇ ਮਾਲਕ ਤੋਂ, ਉਸ ਤੋਂ ਬਾਅਦ ਉਹਨੂੰ ਪੁੱਛ ਗਿੱਛ ਲਈ ਇੱਥੇ ਲਿਆਂਦਾ ਗਿਆ, उस तो बाद चलते रिमांड लिया गया, रिमांड जेल रखा गया, ते उस तो बाद कनेक्शन की गल पहले एक स्टार्टिंग गल की है, ये पॉलिटिकली कनेक्शन हरेक पार्टी के होंगे, मैनू इस गल की समझ नहीं आ रही, जदों BJP की एक पॉलिसी रही है कि जे तो बंदा मन जाए तो ठीक है, नहीं मन जाए तो उन्होंने दूसरे हिसाब से मनाते हैं, शायद इलेक्शन नेड़े आ रहे हैं, उत्तर यूपी ने भी आ रहे हैं, जिस तरह का हो रहा ਉਹਦੇ ਕਰਕੇ ਇਹਨਾਂ ਨੇ ਬੜਾ ਇੱਥੇ ਖਲਾਰਾ ਪਾ ਰੱਖਿਆ ਸੀ ਤੇ ਉਸ ਚੀਜ਼ ਨੂੰ ਲਾਈਮਲਾਈਟ ਦੇ ਚ ਲਿਆਂਦਾ, ਪਰ ਕਾਂਗਰਸ ਪਾਰਟੀ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਮੁਖਤਾਰ ਅੰਸਾਰੀ। ਰਾਣਾ ਬਲਜੀਤ ਸਿੰਘ ਚਹਿਲ, ਤੁਹਾਨੂੰ ਇਸ ਬਾਰੇ ਜਾਣਕਾਰੀ ਹੈਗੀ ਕਿ ਕਿੰਨੇ ਦਿਨਾਂ ਵਿੱਚ ਚਲਾਨ ਪੇਸ਼ ਕਰਨਾ ਹੁੰਦਾ, ਤੁਸੀਂ ਚਲਾਨ ਪੇਸ਼ ਕੀਤਾ ਸਰ ਹੁੰਦਾ? ਨਹੀਂ ਮੈਂ KP ਸਾਹਿਬ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ, ਪਰ ਜਿੰਨੀ ਕੁ ਮੈਨੂੰ ਨੌਲੇਜ ਹੈ ਉਸ ਮੁਤਾਬਕ ਹੈ ਵੀ ਉਹਨੂੰ ਇੱਥੇ ਪੁੱਛ ਕੇ ਵਾਸਤੇ ਰੱਖਿਆ ਗਿਆ ਸੀਗਾ, ਉਸ ਤੋਂ ਬਾਅਦ ਜਿੱਦਾਂ ਇਨਵੈਸਟੀਗੇਸ਼ਨ ਚੱਲੀ ਗਈ, उस तो बाद एक होर गल देखो, जो उन्होंने सुप्रीम कोर्ट के ऑर्डर आए, जो पंजाब सरकार की कोई इनवॉल्वमेंट की गल होती तो सरकार कोई अगेंस्ट रिट पाने पिटीशन करती, पर अभी कोई इदा डिसीजन लै गए। राणा बलजीत सिंह चहल, जनवरी 2019 का मामला है, 24 जनवरी 2019 नूं पंजाब पुलिस इन्हूं यूपी चो लैके आउंदी है, इत्थे दो सवा दो साल इत्थे वो कट जांदा है। राणा बलजीत सिंह चहल, तुसीं सर उनकी मेहमाननवाजी करते रहे? ਉਹ ਨਹੀਂ ਨਹੀਂ ਜੀ, ਇਹ ਤਾਂ ਪੋਲੀਟੀਕਲ ਜਮਾਤਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਹੁੰਦਾ ਕੰਮ ਵਿਰੋਧ ਕਰਨਾ, ਹੁਣ ਜਿਹੜਾ ਉਹ ਆਇਆ ਇੱਥੇ ਬੰਦਾ ਜਿਹੜਾ ਕੋਈ ਵੀ ਜੇਲ੍ਹ ਚ ਉਹ ਤਾਂ ਸਾਰੀ ਸਰਕਾਰ ਦੇ ਮਹਿਮਾਨ ਹੁੰਦੇ ਆ। ਚਲੋ ਇਹ ਥੋੜਾ ਜਿਹਾ ਗੈਂਗਸਟਰ ਕਰਕੇ ਨਾਮ ਵੱਡਾ ਸੀਗਾ ਇਹਨਾਂ ਨੇ, ਪੋਲੀਟੀਕਲ ਗੇਮ ਖੇਡਣੀ ਸ਼ੁਰੂ ਕਰਤੀ ਉਹ ਤੇ ਪੋਲਿਟਿਕਸ ਸ਼ੁਰੂ ਕਰਤੀ। ਠੀਕ ਠੀਕ ਹੈ। ਹਰਜੀਤ ਸਿੰਘ ਭੁੱਲਰ, ਤੁਸੀਂ ਫਜ਼ੂਲ ਦੀ ਪੋਲਿਟਿਕਸ ਕਰੀ ਜਾਂਦੇ ਹੋ, ਨਾਮ ਵੱਡਾ ਇਸ ਕਰਕੇ ਤੁਸੀਂ ਮਗਰ ਪੈ ਗਏ, ਯੂਪੀ ਦੀ ਇਲੈਕਸ਼ਨ ਤੁਹਾਡਾ ਏਜੰਡਾ ਹੈ,
मुख्तार अंसारी के नाते पता नहीं तुम्हें वोटा लेनिया, पता नहीं मुख्तार अंसारी को कितने वरतना। देखो गल इस तरह हैगी है कि चहल साहब ने जी गल कही है कि यूपी की इलैक्शन साड़ा एजेंडा है, यूपी की इलैक्शन नहीं साड़ा एजेंडा यूपी दे विचों गैंगस्टर खत्म करन दा सी। और उन्हां चों एक अंसारी भी है जिन्हों ने अपना जिन्हों कहो कि रॉयल गैसट बना के रोपड़ की जेल च रख्या, जदों कि पंजाब के 40 तो उपर जे टॉप गैंगस्टर्स ने उन्हां नूं तुसीं बठिंडे च रख्या और उसे स्पैशल सैल बनाया गया, और जिहड़ा बड़ा बहुत तगड़ा गैंगस्टर है जिहड़ा उन्हां दा भी गुरु है उन्होंने तुम एक VIP जेल के पूरा VIP ट्रीटमेंट के नाल रखिया। और जिस तरीके सारा कुछ होया एपीसोड हमने एंबूलेंस एक स्पैशल आई उस बाद एंबूलेंस जिस तरीके मिली एक कि सरकार और सरकार का जरा पूरा लाना बाना है जोड़ा DGP ने जो थले जो अफसर ने उन्होंने तो बगैर संभव है कि पास चहल साहब इन्ने आराम जिन्होंने भी कहते भी अं तो बहुत धोते हुए हैं और दुझ मक्खी वरुण कट के सुटन की कोशिश करते क्योंकि नंगे हो गए रौला पै गया। सुप्रीम कोर्ट ने ऑर्डर करता भी ये इस तरीके रख के बैठे है नहीं दे रहे यूपी सरकार नू। अगर नहीं तुसी साफ सुथरे सीगे जो यूपी सरकार ने मंगया सीगा कि सानू बाकी केसां च लड़ेंदा इनू वापस कर दो तुसी जिहड़ा केस चलता है उन्होंने तुसी इत्थे करियो जो भी तफ्तीश करनी है तो तुसी दे दिंदे वापस। तुसी बार बार जाके यूपी सरकार की अपील के खिलाफ कोर्ट च क्यों खड़े होए क्यों जाके तुसी अपीलां कीतियां कि नहीं जी सानू इत्थे लड़ेंदा जे होर टाइम चाहिए सानू। एक केस सिर्फ फरोती का जिस फरोती मंगी सी उन्होंने सॉल्व करने लई 2 साल लग गए और अज तक वो सॉल्व नहीं होया। ना वो कोई चलान पेश किया ना वो खिलाफ़ कोई कार्रवाई की ना वो कोई रिमांड लिया गया सिर्फ और सिर्फ एक VIP ट्रीटमेंट के उन्हें रखा गया एज ए रॉयल गैसट। ए लगता कि जिस तरह महाराजा साहब का वो स्पैशल गैस सीगा जिहदी वधाईगी दे उत्ते इन्ना ज़्यादा दुख हो रहा सारे कांग्रेसियों नूं कि अथरू आ रहे ने। ठीक ठीक मैं वापस आऊँगा हरजीत बोलो। राणा बलजीत सिंह चहल तुहानूं ये याद है कि किन्ने वारी यूपी पुलिस उन्हूं लैण आई सी इत्थे? मैं 3-4 बारी जी मैं मीडिया थ्रू पता लग्या सीगा भी 3-4 बारी वो आई सी। चलो 8 बारी लैण आई सी सर उन्हूं। बाट साहब मैं पोलिटिकल कनैक्शन तुहाडे तों बाद समझ लूंगा सर, मैनूं लीगली कनैक्शन समझा दो सर। सर साडा जिहड़ा कानूनी सिस्टम है वह किन्ना क मजबूत है तो किन्ना कमजोर है सर मैनूं वह थोड़ा समझा दो। एक केस है वह फरोती का केस है इत्थे पंजाब दे विच मोहाली का केस है उत्थे कतल दे केस है यूपी दे विच वड्डे वड्डे होर केस है सर। बाट साहब सर उस केस के लिए वह बंदा इतों वांटड है कस्टडी च लैना चाहती यूपी पुलिस सर इन्ना पंजाब पुलिस ने इन्ना स्ट्रोंग कर लिया केस आपका इतने इन्ना मजबूत कर लिया कि बंदे नूं एक बार जुडिशियल कस्टडी च लैके उदू बाद सर भेजा ही नहीं 2-2.5 साल। देखो KP सिंह जी पहला तो मैं लाइट मूड के गल करा जी तुम कहा जो इन्ने लंबे समय का मेहमान थोड़ा सी तो जा रहा तो दुख होएगा पर उल्ट भी है कई बार जो मेहमान है ना लंबा समा रह जाए तो जो जाता वा तो फिर खुशी भी मिला दी चंगा ठीक है गलो रथा ये तो सिर्फ लाइट मूड के जी है लीगल पोजिशन जी है लीगल पोजिशन जी है बिलकुल क्लीयर है कोई ये डिस्प्यूटेड इशू नहीं है कोई भी दो रावा नहीं है कि किसी भी स्टेट की पुलिस जी है जे इंटरस्टेट इशू आ जां जे विदर जिहड़ा वा स्टेट है किसी भी जिले की पुलिस है जिथे वो केस किसी भी केस के विचों लड़ींदा है जां कोई भी केस वो खिलाफ चल रहा तो वो कोर्ट के जिहड़ी हाजरी है प्रेजेंस है उन्हूं पेश करना तो वह प्रोडक्शन वरंट जिहड़े आ जज दे कोल लै वह प्रोडक्शन वरंट जिहड़े आ वह जिहड़े आ जेल दे विच जाके दिंदे आ ते जेल अथॉरिटी जिहड़ी आ वह बाउंड है इस गल दे लई कि वह जरा भी डिटेनी है जो बैठा जेल के उसके हवाले करे जितों तक ये गल है इस केस की गल है पंजाब के 2.25 साल हो गए ने कोई केस की प्रोग्रेस नहीं है कोई केस की इनवैसटीगेशन कंप्लीट नहीं हुई है कोई चलान नहीं पेश किया गया जी कानूनी मुताबक जी है जे 90 दिन के पुलिस चलान नहीं पेश करती तो वह इंटाइटल्ड है कि उन्हों जी है सिर्फ थले वाला जज जुडिशियल मजिस्ट्रेट GMIC जोड़ा है उही उन्हों जमानत के उत्ते रिहा कर सकता सबजेक्ट टू ये खिलाफ कोई होर केस तो पेंडिंग नहीं है घट्टो घट उस केस के जिदे जी है वो 90 दिन के चलान नहीं पेश किया गया वह जरा कानूनी तौर पर जमानत लैन का हकदार है वह जमानत लैके भरनी या ना भरनी जमानत सर फिर जमानत लई अप्लाई किया गया सी। बाट साहब
मेरी नॉलेज दे विच नहीं है क्योंकि जमानत जो भर भी देंगे ना जो जमानत हो भी जाती है क्योंकि बाकी जो 28 केस जो रहा है जिन्होंने कतल के केस भी है 2005 तो जो कतल के केस भी जो पेंडिंग है ये एक केस के जमानत मिल भी जाती है दे भी दिता तो बाद ठीक कह रहे हो बार साहब ठीक कह रहे हो मैं छोटा ब्रेक ले लवा साहब ब्रेक तो वापस आवेंगे एक जो कानूनी नुकते भी समझना जरूरी है तो रणनीतिक नुकते समझने वो भी जरूरी है पर इस सब के पिछे सियासी लड़ाई क्यों हुई कि कैप्टन योगी की लड़ाई के पिछे कुछ सियासी योगता नहीं वापस आ रहा ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਗੈਂਗਸਟਰ ਤੋਂ ਵਿਧਾਇਕ ਬਣੇ ਮੁਖਤਾਰ ਅੰਸਾਰੀ ਲਈ ਪੰਜਾਬ ਤੋਂ ਯੂਪੀ ਤੱਕ ਦੀਆਂ ਸਰਕਾਰਾਂ ਕਿਉਂ ਪਿੜੀਆਂ ਇਹ ਪੂਰਵਾਂਚਲ ਦਾ ਸਾਰਾ ਮਾਮਲਾ ਗਾਜ਼ੀਪੁਰ ਦੇ ਵਿੱਚ ਇੰਨੇ ਵੱਡੇ ਕਨੈਕਸ਼ਨ ਹੈ ਮਊ ਦਾ ਮਾਮਲਾ ਅਤੇ ਉਸ ਸਭ ਦੇ ਪਿੱਛੇ ਕੋਈ ਪੋਲੀਟੀਕਲ ਕਨੈਕਸ਼ਨ ਹੈਗਾ ਪ੍ਰਸਮਜੀਤ ਸਿੰਘ ਸਰ ਕੋਈ ਤਾਰਾਂ ਸਮਝ ਆਉਂਦੀਆਂ ਤੁਹਾਨੂੰ ਸਰ ਬੀ ਐੱਸ ਪੀ ਦਾ ਵਿਧਾਇਕ ਹੋਵੇ ਲੜਦੀਆਂ ਫਿਰਨ ਕਾਂਗਰਸ ਅਤੇ ਬੀਜੇਪੀ ਸਰ ਕੋਈ ਤਾਰ ਸਮਝ ਆਈ ਤੁਹਾਨੂੰ ਇਹਦੇ ਪਿੱਛੇ ਹੈ ਕੀ ਹੈ ਹਾਂ ਗੈਂਗਸਟਰ ਤਾਰ ਤਾਂ ਇੱਕੋ ਹੀ ਹੈਗੀ ਆ ਕਿਉਂਕਿ ਬਹੁਤੇ ਪੋਲੀਟੀਸ਼ੀਅਨ ਵੀ ਬਿਹੇਵੀਅਰ ਤੇ ਉਹਨਾਂ ਦੀ ਮਾਨਸਿਕਤਾ ਤੇ ਗੈਂਗਸਟਰ ਵਾਲੀ ਬਣੀ ਹੋਈ ਆ ਪਾਰਟੀ ਕੋਈ ਵੀ ਹੋਵੇ ਕਿਤੇ ਵੀ ਆ ਜੇ ਕੰਮ ਉਹ ਜੇ ਹੀ ਆ ਜਿਵੇਂ ਉਹ ਤੁਹਾਨੂੰ ਪਤਾ ਹੈ ਅੰਕੜੇ ਆਉਂਦੇ ਨਹੀਂ ਤੇ ਟਾਈਮ ਟੂ ਟਾਈਮ ਇਹ ਅੰਕੜੇ ਆਏ ਸੀਗੇ ਇੰਡੀਆ ਵਾਚ ਜਾਂ ਕਿਹੜਾ ਇੱਕ ਕੱਢ ਦਿੰਦੇ ਅੰਕੜੇ ਉਹਨਾਂ ਨੇ ਕਿਹਾ ਸੀ ਕਿ ਇਸ ਵਾਰੀ ਪਿਛਲੀ ਵਾਰੀ 37% ਕ੍ਰਿਮੀਨਲ ਕੇਸਿਸ ਵਾਲੇ ਲੋਕ ਪਾਰਲੀਮੈਂਟ 'ਚ ਗਏ ਸੀ ਐਤਕੀ 43% ਆ ਤੇ ਹੁਣ ਛੇਤੀ 51% ਹੋ ਜਾਣਗੇ ਮੈਜੋਰਿਟੀ ਹੋ ਜੂਗੀ ਇਹਦਾ ਮਤਲਬ ਇਹ ਹੈ ਕਿ ਇੱਕ ਅੱਜ ਦੀ ਡੇਟ ਦੇ ਵਿੱਚ ਜਾਂ ਤੇ ਕੋਈ ਕੋਈ ਕ੍ਰਾਈਮ ਵਾਕਿਆ ਹੀ ਕੀਤੇ ਹੋਣ ਜਾਂ ਕ੍ਰਿਮੀਨਲ ਮੈਂਟੈਲਿਟੀ ਜਿਹੜੀ ਉਹ ਹੋਣੀ ਜ਼ਰੂਰੀ ਹੈ ਜੇ ਤੁਸੀਂ ਪੋਲੀਟੀਸ਼ੀਅਨ ਦੀ ਕੁਆਲੀਫਿਕੇਸ਼ਨ ਬਣਾ ਰਹੇ ਹੈ ਮੈਜੋਰਿਟੀ ਉਹਨਾਂ ਲੋਕਾਂ ਦੀ ਹੋ ਰਹੀ ਹੈ ਜਿਹੜੇ ਬੰਦੇ ਜਿਹੜੇ ਸ਼ਰੀਫ ਆ ਜਾਂ ਜਿਹੜੇ ਬੰਦੇ ਸਮਝਦੇ ਆ ਕਿ ਅਸੀਂ ਕੁਝ ਸੇਵਾ ਵੀ ਕਰਨੀ ਆ ਕਾਨੂੰਨ ਦੀ ਗੱਲ ਕਰਨੀ ਆ ਉਹਨਾਂ ਲਈ ਕੋਈ ਜਗ੍ਹਾ ਨਹੀਂ ਨਾ ਪਾਰਟੀਆਂ ਦੇ ਅੰਦਰ ਅਤੇ ਨਾ ਸੱਤਾ ਦੇ ਅੰਦਰ ਇਹ ਪਿਛਲੇ 25-30 ਸਾਲ ਦਾ ਤੇ ਖਾਸਾ ਹੀ ਸਾਹਮਣੇ ਦੇਖਣ ਨੂੰ ਸਾਨੂੰ ਫਨੋਮੇਨਾ ਮਿਲੇ ਇਸ ਕਰਕੇ ਤੁਸੀਂ ਕਹਿੰਦੇ ਕਿ ਉਹ ਬੀ ਐੱਸ ਪੀ ਦਾ ਹੋ ਕੇ ਇੱਥੇ ਕੀ ਕਰਦਾ ਕਿਉਂਕਿ ਕੰਮ ਤੇ ਇੱਕੋ ਹੀ ਆ ਸਾਰਿਆਂ ਦਾ ਇਸ ਲਈ ਪਾਰਟੀ ਕੋਈ ਵੀ ਹੋਵੇ ਉਹ ਜੋੜਾ ਸਨ ਮੈਨੂੰ ਖਬਰਾਂ ਮਿਲਦੀਆਂ ਕਿ ਕਾਫੀ ਉਹਦਾ ਇੱਥੇ ਰੱਖਣ ਦਾ ਫਾਇਦਾ ਸੀ ਐਵੇਂ ਕੋਈ ਇੰਨਾ ਬਾਰ ਬਾਰ ਕੀ ਫਾਇਦਾ ਸੀ ਸਰ ਪ੍ਰਸਮਜੀਤ ਸਿੰਘ ਕੀ ਫਾਇਦਾ ਸੀ ਸਰ ਵਾਹ ਉਹ ਧਮਕੀਆਂ ਧੁਮਕੀਆਂ ਦੇ ਕੇ ਇਧਰੋਂ ਉਧਰੋਂ ਆ ਜਿਹੜੇ ਠੇਕੇਦਾਰਾਂ ਤੋਂ ਚਾਰ ਪੈਸੇ ਫੰਡ ਫੁੰਡ ਉਹ ਇਸ ਤਰ੍ਹਾਂ ਦੇ ਕੰਮ ਹੀ ਕਰਦੇ ਆ ਹੋਰ ਉਹਨਾਂ ਨੇ ਜਿਹੜਾ ਮੈਨੂੰ ਮੇਰੇ ਕੋਲ ਹੁਣ ਕੋਈ ਸਬੂਤ ਨਹੀਂ ਹੈਗੇ ਪਰ ਇਹੋ ਜਿਹੀਆਂ ਗੱਲਾਂ ਚਰਚਾ 'ਚ ਆਈਆਂ ਸੀ ਕਿ ਉਹ ਇੱਥੇ ਪੰਜਾਬ ਦੇ ਵਿੱਚ ਐਵੇਂ ਨਹੀਂ ਉਹ ਇਹਨੂੰ ਬਣਾ ਕੇ ਇੰਨਾ ਆਪਣਾ ਵੀ ਆਈ ਪੀ ਰੱਖਿਆ ਹੋਇਆ ਉਹਦਾ ਕਾਰਨ ਇਹੀ ਹੈ ਕਿ ਉਹ ਅੰਦਰ ਬੈਠਾ ਬਥੇਰੇ ਬਾਹਰ ਦੇ ਕੰਮ ਕਰੀ ਜਾਂਦਾ ਤੇ ਜੇ ਕੰਮ ਨਹੀਂ ਕਰਦਾ ਹੁੰਦਾ ਤੇ ਫਿਰ ਰੱਖਣ ਦਾ ਕੀ ਫਾਇਦਾ ਬੜੀ ਆਮ ਜੀ ਗੱਲ ਹੈ ਤੁਸੀਂ ਵੀ ਸੋਚ ਲਓ ਸਾਰੀ ਜੋ ਵੀ ਆਪਾਂ ਸੋਚਦੇ ਹਾਂ ਤੇ ਕੋਈ ਨਾ ਕੋਈ ਉਹਦਾ ਤੇ ਇੱਥੇ ਫਾਇਦਾ ਪੰਜਾਬ ਦੀ ਪਾਰਟੀ ਨੂੰ ਹੋਊਗਾ ਜ਼ਰੂਰ ਜਿਸ ਤਰ੍ਹਾਂ ਮੈਨੂੰ ਚਰਚਾ ਤੋਂ ਮਿਲਿਆ ਮੈਂ ਕਿਉਂਕਿ ਇਹ ਗੱਲਾਂ ਤੇ ਅਕਸਰ ਚੱਲਦੀਆਂ ਰਹਿੰਦੀਆਂ ਕਿ ਕਿਉਂ ਨਹੀਂ ਉਹਨੂੰ ਛੱਡ ਰਹੇ ਹੁਣ ਸਵਾਲ ਹੈ ਕਿ ਉੱਥੇ ਜਾ ਕੇ ਕੀ ਹੋਊਗਾ ਉੱਥੇ ਜਾ ਕੇ ਮੈਨੂੰ ਤਾਂ ਲੱਗਦਾ ਕਿ ਬੀਜੇਪੀ ਨੂੰ ਉਹਨੂੰ ਆਪਣੇ 'ਚ ਸ਼ਾਮਿਲ ਕਰ ਲੈਣਾ ਚਾਹੀਦਾ ਉਹ ਵਾਹ ਨਾਲੇ ਬੀਜੇਪੀ ਖੁਸ਼ ਰਹੂਗੀ ਨਾਲੇ ਉਹ ਖੁਸ਼ ਰਹਿਣਗੇ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਇਸ ਕਿਸਮ ਦਾ ਹੀ ਜ਼ਿਆਦਾ ਪੋਲਿਟਿਕਸ ਦਾ ਸਾਡਾ ਸਾਨੂੰ ਦੇਖ ਰਿਹਾ ਹਾਂਜੀ ਪ੍ਰਸਮਜੀਤ ਸਿੰਘ ਜੇ ਮੈਂ ਗਲਤ ਹਾਂ ਮੈਨੂੰ ਕਰੈਕਟ ਕਰ ਦਿਓ ਸਰ ਇਹ ਕਨੈਕਸ਼ਨ ਸਰ ਇਹ ਵੀ ਹੈ 1926-27 ਵਿੱਚ ਕਾਂਗਰਸ ਦੇ ਪ੍ਰਧਾਨ ਰਹੇ ਡਾਕਟਰ ਮੁਖਤਾਰ ਅਹਿਮਦ ਅੰਸਾਰੀ ਉਹਨਾਂ ਦੇ ਫਰਜ਼ੰਦ ਨੇ ਇਹ ਮੁਖਤਾਰ ਅੰਸਾਰੀ ਹਾਂ ਹਾਂ ਬਿਲਕੁਲ ਬਿਲਕੁਲ ਠੀਕ ਹੈ ਇਹ ਤੇ ਚਲੋ ਮੈਂ ਵੀ ਜਦੋਂ ਤੁਹਾਡਾ ਪਤਾ ਲੱਗਾ ਤੇ ਮੈਂ ਵੀ ਇਹ ਪੜ੍ਹ ਰਿਹਾ ਸੀਗਾ ਪਰ ਉਹ ਜ਼ਰੂਰੀ ਨਹੀਂ ਹੈਗਾ ਦੇਖੋ ਉਦੋਂ ਰਹੇ ਆ ਠੀਕ ਆ ਹੁਣ ਤੇ ਉਹ ਬੀ ਐੱਸ ਪੀ ਦੀ ਟਿਕਟ ਦੇ ਉੱਤੋਂ ਲੜਦੇ ਆ 5 ਵਾਰੀ ਐਮ ਐਲ ਏ ਰਹੇ 1 ਵਾਰੀ ਨਹੀਂ ਇਹਦਾ ਮਤਲਬ ਆ ਕਿ ਜਦੋਂ ਇਹ ਬੰਦੇ ਜਿਹੜੇ ਖੁੱਲ੍ਹ ਕੇ ਪੈਸਾ ਇਕੱਠਾ ਕਰਦੇ ਆ ਖੁੱਲ੍ਹ ਕੇ ਵੰਡਦੇ ਆ ਔਰ ਲੋਕਾਂ ਵਿੱਚ ਅਸਲ 'ਚ ਇਹ ਟਿਪੀਕਲ ਨਮੂਨਾ ਹੈਗਾ ਕਿ ਸਾਡੀ ਅਸਲ 'ਚ ਜਿਹੜੀ ਪੋਲੀਟਿਕਸ ਆ ਜਿਹਨੂੰ ਅਸੀਂ ਪਾਰਟੀ ਪੋਲੀਟਿਕਸ ਕਹਿੰਦੇ ਹਾਂ ਉਹਦਾ ਅਸਲੀ ਚਿਹਰਾ ਹੈ ਕੀ ਜੋ ਪ੍ਰਸਮਜੀਤ ਸਿੰਘ ਇਸ਼ਾਰਾ ਕਰ ਰਹੇ ਹੈ ਤੁਸੀਂ ਉਸ ਇਸ਼ਾਰੇ ਨੂੰ ਪੁਖਤਾ ਸਬੂਤਾਂ ਦੇ ਤਹਿਤ ਮੰਨਣ ਨੂੰ ਤਿਆਰ ਹੋ ਕਿ ਪੰਜਾਬ ਦੇ ਵਿੱਚ ਮੁਖਤਾਰ ਅੰਸਾਰੀ ਦੀ ਜ਼ਰੂਰਤ ਸੀ ਸਿਆਸੀ ਧਿਰਾਂ ਨੂੰ ਦੇਖੋ ਜ਼ਰੂਰਤ ਸੀ ਜਾਂ ਨਹੀਂ ਸੀ ਲੇਕਿਨ ਜਿਸ ਤਰੀਕੇ ਨਾਲ ਉਹਨੂੰ ਇੱਕ ਫੇਕ ਜੇ ਕੇਸ ਦੇ ਵਿੱਚ ਇੱਥੇ ਰੱਖਿਆ ਸਰ ਕੇਸ ਨੂੰ ਫੇਕ ਕਿਵੇਂ ਕਹਿ ਸਕਦੇ ਮੈਂ ਦੱਸਣਾ ਉਹ ਕ੍ਰੈਡਿਟ ਸੀਗਾ ਉਹਦੇ ਬਾਅਦ ਜਿਹੜੀ ਕਾਰਵਾਈ ਨਹੀਂ ਹੋਈ ਉੱਥੇ ਕੁਛ ਵੀ ਉਹ ਇੱਕ ਕਿਉਂਕਿ ਕ੍ਰੈਡਿਟ ਇਸ ਕਰਕੇ ਕੀਤਾ ਗਿਆ ਸੀ ਉਹਨੂੰ ਇੱਥੇ ਲੈ ਕੇ ਆਉਣਾ ਸੀਗਾ ਜਦੋਂ ਯੂਪੀ ਦੇ ਵਿੱਚ ਜਿੰਨੇ ਵੀ ਗੈਂਗਸਟਰ ਸੀਗੇ ਉਹਨਾਂ ਦੀਆਂ ਜਾਇਦਾਦਾਂ ਕੁਰਕ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਗੈਂਗਸਟਰਸ ਨੂੰ ਚਾਹੇ ਐਨਕਾਊਂਟਰ ਹੋਏ ਚਾਹੇ ਜੇਲ੍ਹਾਂ 'ਚ ਭੇਜਿਆ ਗਿਆ ਉਹਨਾਂ ਨੂੰ ਖਤਮ ਕਰਨਾ ਸ਼ੁਰੂ ਕੀਤਾ ਅਤੇ ਮੁਖਤਿਆਰ ਅੰਸਾਰੀ ਜਿਹੜਾ ਹੈਗਾ ਬਹੁਤ ਵੱਡਾ ਉੱਥੋਂ ਦਾ ਇੱਕ ਗੈਂਗਸਟਰ ਹੈ ਔਰ ਇਹਨੇ ਉੱਥੋਂ ਦੀ ਆਪਣੇ ਆਪ ਨੂੰ ਬਚਾ ਕੇ ਕਿ ਉੱਥੇ ਜੇਲ੍ਹ 'ਚ ਵੀ ਰਹੂੰਗਾ ਹੋ ਸਕਦਾ ਮੈਨੂੰ ਖਤਮ ਕਰ ਦੇਣ
ਤੇ ਪੰਜਾਬ ਵੱਲ ਦਾ ਰੁਖ ਕੀਤਾ ਔਰ ਇੱਕ ਫੇਕ ਮੈਂ ਕਹੂੰਗਾ ਉਹ ਜਿਹੜਾ ਕੇਸ ਇਹਨਾਂ ਨੇ ਤਿਆਰ ਕੀਤਾ ਫੇਕ ਕੇਸ ਸ਼ੱਕ ਤਾਂ ਤੁਹਾਡੇ ਤੇ ਵੀ ਆ ਭੁੱਲਰ ਸਾਹਿਬ ਸ਼ੱਕ ਤਾਂ ਤੁਹਾਡੇ ਤੇ ਵੀ ਕਹਿੰਦੇ ਕੋਈ ਪਤਾ ਨਹੀਂ ਗੱਡੀ ਕਿਹੜੇ ਦੇ ਪਲਟ ਜਾਂਦੀ ਹੈ ਨਹੀਂ ਦੇਖੋ ਗੱਡੀ ਪਲਟਣੀ ਨਾ ਪਲਟਣੀ ਇਹਦੇ ਐਵੇਂ ਲੋਕਾਂ ਦੇ ਜਿਹਨੂੰ ਕਹਿੰਦਾ ਵੀ ਗੱਲਾਂ ਬਣਾਈ ਜਾਂ ਮਰਜ਼ੀ ਮੈਂ ਉਹਨਾਂ ਗੱਲਾਂ 'ਚ ਨਹੀਂ ਜਾਂਦਾ ਹੈਗਾ ਨਹੀਂ ਔਰ ਮੁਖਤਾਰ ਅੰਸਾਰੀ ਦੀ ਵਾਈਫ ਹੈ ਉਹ ਸੁਪਰੀਮ ਕੋਰਟ ਕਿਉਂ ਜਾਂਦੀ ਹੈ ਕਿ ਫਰਜ਼ੀ ਇਨਕਾਊਂਟਰ ਹੋ ਸਕਦਾ ਦੇਖੋ ਇਸ ਤਰ੍ਹਾਂ ਹੈ ਕਿ ਉਹਨਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਹੈ ਕਿ ਜਿਹਨਾਂ ਲੋਕਾਂ ਨੂੰ ਇਹਨਾਂ ਨੇ ਛਲਨੀ ਕੀਤਾ ਉਹਨਾਂ ਲੋਕਾਂ ਨੇ ਕੀ ਵਿਗਾੜਿਆ ਸੀਗਾ ਮੈਂ ਥੋੜ੍ਹਾ ਜਿਹਾ ਪਿਛੋਕੜ ਚਲਾ ਜਾਂਦਾ ਹਾਂ ਇਹਦੇ ਵਿੱਚ ਕ੍ਰਿਸ਼ਨਾਂ ਦੀ ਦਾ ਜ਼ਿਕਰ ਕਰਨਾ ਚਾਹ ਰਿਹਾ ਮੈਂ ਦੱਸਦਾ ਥੋੜ੍ਹਾ ਪਿਛੋਕੜ ਚਲਾ ਜਾਂਦਾ ਮੈਂ ਇਹਦੇ ਵਿੱਚ ਕਿੱਥੋਂ ਸ਼ੁਰੂਆਤ ਕਿੱਥੋਂ ਹੋਈ ਹੈ ਜਿਹੜੀ ਯੂਪੀ ਦਾ ਜਿਹੜਾ ਗੈਂਗਸਟਰਵਾਦ ਸੀਗਾ ਉਹ ਗੋਰਖਪੁਰ ਤੋਂ ਸਟਾਰਟ ਹੁੰਦਾ ਸੀ ਚਾਹੇ ਵਰਿੰਦਰ ਪ੍ਰਤਾਪ ਸ਼ਾਹੀ ਸੀਗੇ ਚਾਹੇ ਬ੍ਰਜੇਸ਼ ਸਿੰਘ ਸੀਗੇ ਇਹ ਸਾਰੇ ਲੋਕ ਉੱਥੋਂ ਦੀ ਸ਼ੁਰੂ ਹੁੰਦੇ ਉਸ ਬਾਅਦ ਸ਼ੁਕਲਾ ਵੀ ਆਇਆ ਇੱਕ ਥੋੜ੍ਹੀ ਦੇਰ ਬਾਅਦ ਹੀ ਥੋੜ੍ਹੇ ਸਾਲਾਂ 'ਚ ਉਹਦਾ ਵੀ ਐਨਕਾਊਂਟਰ ਹੋ ਗਿਆ ਔਰ ਉਹ ਮਾਰਿਆ ਗਿਆ ਜਿਹੜਾ ਮੁਹੰਮਡਨ ਜਿਹਨੂੰ ਕਹਿ ਲਓ ਵੀ ਜਿਹੜਾ ਜ਼ਿਆਦਾ ਪਾਪੂਲਰ ਹੋਏ ਨੇ ਇਹ ਹੋਏ ਨੇ ਜਦੋਂ ਦਾਊਦ ਇਬਰਾਹਿਮ ਨੇ ਸ਼ੁਰੂ ਕੀਤਾ ਬੰਬੇ ਦੇ ਵਿੱਚ ਆਪਣਾ ਰਸੂਖ ਔਰ ਆਜ਼ਮਗੜ੍ਹ ਤੋਂ ਸਟਾਰਟ ਹੋਏ ਉਹ 'ਚ ਫਿਰ ਅੰਸਾਰੀ ਹੋ ਗਿਆ ਸ਼ਾਹਬੂਦੀਨ ਬਿਹਾਰ ਤੋਂ ਹੋ ਗਿਆ ਇਹ ਲੋਕ ਜ਼ਿਆਦਾ ਫਿਰ ਇਨਵੋਲਵ ਹੋਣੇ ਸ਼ੁਰੂ ਹੋ ਗਏ ਔਰ ਗੈਂਗਸਟਰ ਜਿਹੜੇ ਬਣਨੇ ਸ਼ੁਰੂ ਹੋਏ ਔਰ ਉਸ ਤੋਂ ਬਾਅਦ ਇਹਨਾਂ ਦਾ ਪੂਰਾ ਦਬਦਬਾ ਹੋਣਾ ਸ਼ੁਰੂ ਹੋ ਗਿਆ ਔਰ ਜਿਹੜਾ ਕਹਿ ਲਓ ਵੀ ਤੁਸੀਂ ਹਿੰਦੂ ਗੈਂਗਸਟਰ ਲਾ ਲਓ ਤੁਸੀਂ ਚਾਹੇ ਉਹ ਬ੍ਰਜੇਸ਼ ਵਗੈਰਾ ਸੀਗੇ ਉਹਨਾਂ ਨੂੰ ਇਹਨਾਂ ਲੋਕਾਂ ਨੇ ਖਤਮ ਕੀਤਾ ਖਤਮ ਕਰਕੇ ਪੂਰਾ ਜਿਹੜਾ ਗੈਂਗਸਟਰ ਨੂੰ ਮੈਂ ਹਿੰਦੂ ਮੁਸਲਮਾਨ 'ਚ ਨਹੀਂ ਮੰਨਦਾ ਨਹੀਂ ਮੈਂ ਉਹੀ ਦੱਸਣ ਲੱਗਿਆ ਪਰ ਜੇ ਤੁਸੀਂ ਇਹ ਗੱਲ ਕਰਨੀ ਹੈ ਤੁਸੀਂ ਅਗਰ ਤੁਸੀਂ ਇਹ ਗੱਲ ਕਰਨੀ ਹੈ ਤੇ ਹਿੰਦੂ ਵੋਟਾਂ ਦੇ ਜਿੱਦ ਹਿੰਦੂ ਵੋਟਾਂ ਜਿੱਦ ਰਿਹਾ ਬੰਦਾ ਉਹ ਨਹੀਂ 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 ਮੈਂ ਉਹੀ ਦੱਸਣ ਲੱਗਾ ਬਿਲਕੁਲ ਇਹਨਾਂ ਨੇ ਬੀਐਸਪੀ ਜਾ ਕੇ ਉਹਨਾਂ ਵੋਟਾਂ ਨੂੰ ਆਪਣਾ ਧਰਮ ਦੇ ਆਧਾਰ ਤੇ ਵੰਡ ਕੇ ਇੱਕ ਪਾਸੇ ਕੀਤਾ ਤੁਸੀਂ ਸਿੱਧਾ ਕਹਿ ਰਹੇ ਹੋ ਧਰਮ ਦੇ ਆਧਾਰ ਤੇ ਡਰਾਇਆ ਗਿਆ ਬਿਲਕੁਲ ਡਰਾਇਆ ਗਿਆ ਅੱਛਾ ਅੱਛਾ ਠੀਕ ਠੀਕ ਹੈ ਵਾਪਸ ਆ ਰਹੇ ਬਾਟ ਸਾਹਿਬ ਸਰ ਇਹ ਜਿਹੜਾ ਕਨੈਕਸ਼ਨ ਪ੍ਰੈਸ ਮਨਜੀਤ ਸਿੰਘ ਨੇ ਲੱਭਣ ਦੀ ਕੋਸ਼ਿਸ਼ ਕੀਤੀ ਹੈ ਇਸ਼ਾਰਾ ਜਿਹਾ ਉਹਨਾਂ ਨੇ ਕਰਤਾ ਉਹ ਕਹਿੰਦੇ ਮੇਰੇ ਕੋਲ ਸਬੂਤ ਨਹੀਂ ਹੈਗਾ ਨਹੀਂ ਮੈਂ ਬੋਲ ਦਿੰਦਾ ਬਾਟ ਸਾਹਿਬ ਤੁਹਾਨੂੰ ਲੱਗਦਾ ਕਿ ਇਹੋ ਜਿਹਾ ਕਨੈਕਸ਼ਨ ਹੈ ਦੇਖੋ ਆਲ ਡਿਊ ਰਿਸਪੈਕਟ ਜਿਹੜੇ ਆ ਪੈਸ ਸਾਹਿਬ ਬੜੇ ਪੁਰਾਣੇ ਜਿਹੜੇ ਆ ਇਹਨਾਂ ਦਾ ਬਹੁਤ ਤਜਰਬਾ ਵਾ ਬਹੁਤ ਹੰਡੇ ਵਰਤੇ ਨੇ ਪੜ੍ਹਾਈ ਵੀ ਆ ਪੋਲੀਟਿਕਸ ਇਹਨਾਂ ਨੇ ਅਤੇ ਪੋਲੀਟਿਕਸ ਵੀ ਆ ਪਰ ਮੈਂ ਇਹ ਨਹੀਂ ਸਮਝਦਾ ਹੈ ਕਿ ਪੰਜਾਬ ਗੌਰਮੈਂਟ ਜਿਹੜੀ ਆ ਇਸ ਕਰਕੇ ਕਿਸੇ ਇਹੋ ਜਿਹੇ ਨਾਮੀ ਗੈਂਗਸਟਰ ਨੂੰ ਇੱਥੇ ਲਿਆਏਗੀ ਅਤੇ ਉਹ ਅੰਦਰੋਂ ਬੈਠ ਕੇ ਕਾਲਾਂ ਕਰੇ ਅਤੇ ਪੈਸੇ ਜਿਹੜੇ ਆ ਉਹ ਬਣਾਉਣ ਦੀ ਜਾਂ ਥਰੈਟਨਿੰਗ ਦੀ ਇਹੋ ਜਿਹੀ ਕੋਈ ਗੱਲ ਕਰੇ ਦੇਖੋ ਪੰਜਾਬ ਗੌਰਮੈਂਟ ਜਿਹੜੀ ਆ ਉਹ ਉਹਦੇ ਕੋਲ ਕੋਈ ਵੀ ਗੌਰਮੈਂਟ ਹੋਵੇ ਜਾਂ ਪੰਜਾਬ ਦੀ ਹੈ ਜਾਂ ਕਿਸੇ ਜਗ੍ਹਾ ਦੀ ਵੀ ਗੌਰਮੈਂਟ ਆ ਉਹਨਾਂ ਕੋਲ ਇਸ ਤਰ੍ਹਾਂ ਦਾ ਇੱਕ ਦੋ ਬੰਦਿਆਂ ਨੂੰ ਇੰਡੀਵਿਜੁਅਲ ਨੂੰ ਜਿਹੜੇ ਬਦਨਾਮ ਕਿਸਮ ਦੇ ਬੰਦੇ ਹੋਣ ਉਹਨਾਂ ਨੂੰ ਲਿਆ ਕੇ ਲਿਆਂਦਾ ਗਿਆ ਸੀਗਾ ਉਹ ਏਡਾ ਵੱਡਾ ਰੀਅਲ ਸਟੇਟ ਦਾ ਬੰਦਾ ਉਹ ਕਰੋੜਾਂ ਕਰੋੜਾਂ ਰੁਪਏ ਦੇ ਫਲੈਟ ਉਹਨਾਂ ਦੇ ਵਿਕਦੇ ਆ ਸਰ ਬਾਟ ਸਾਹਿਬ ਸਰ ਉਹ ਪੰਜਾਬ ਪੁਲਿਸ ਤੋਂ ਪੰਜਾਬ ਸਰਕਾਰ ਤੋਂ ਜਵਾਬ ਨਹੀਂ ਮੰਗੂਗਾ ਵੀ ਭਾਈ ਮੇਰੇ ਕੇਸ ਦਾ ਕੀ ਬਣਿਆ ਕੀ ਕੀਤਾ ਤੁਸੀਂ ਦੇਖੋ ਜੀ ਇਹਦੀ ਇੰਟਰਨਲ ਕੀ ਚੀਜ਼ ਹੈ ਇਹਦੇ ਬਾਰੇ ਜਿਹੜਾ ਵਾ ਬਹੁਤ ਹੀ ਕਹਿਣਾ ਔਖਾ ਵਾ ਪਰ ਆਪਾਂ ਜਿਹੜਾ ਨਾ ਕੁਝ ਚੀਜ਼ਾਂ ਜਿਹੜੀਆਂ ਪ੍ਰਜ਼ਿਊਮ ਕਰ ਸਕਦੇ ਹਾਂ ਕੁਝ ਚੀਜ਼ਾਂ ਜਿਹੜੀਆਂ ਆਪਾਂ ਰਿਐਲਿਟੀ ਦੇ ਬੇਸ ਦੇ ਉੱਤੇ ਆਪਾਂ ਸੋਚ ਸਕਦੇ ਹਾਂ ਕਿ ਕੀ ਪੋਸੀਬਿਲਿਟੀਜ਼ ਕੀ ਹੋ ਸਕਦੀਆਂ ਨੇ ਹਾਂ ਜੇ ਇਹੋ ਜਿਹੀ ਜਿਹੜੀ ਗੱਲ ਹੈ ਉਹ ਹੋਈ ਹੁੰਦੀ ਮਤਲਬ ਬਹੁਤ ਵੱਡੀ ਗੱਲ ਹੈ ਕਿ ਕਿਸੇ ਇੱਕ ਵੱਡੇ ਇਹੋ ਜਿਹੇ ਜਿਹੜਾ ਰੀਅਲ ਸਟੇਟ ਵਾਲਾ ਬੰਦਾ ਵਾ ਐਡਾ ਅਮੀਰ ਬੰਦਾ ਵਾ ਉਹਨੂੰ ਧਮਕੀਆਂ ਦਿੱਤੀਆਂ ਹੋਣ ਪਰ ਤੁਸੀਂ ਇੱਕ ਗੱਲ ਨੋਟ ਕਰਨਾ ਕਿ ਜਿਹੜੀਆਂ ਧਮਕੀਆਂ ਕਹੀਆਂ ਗਈਆਂ ਨਾ ਉਹ ਇਹ ਕਿਹਾ ਕਿ ਕੋਈ ਯੂਪੀ ਦਾ ਕੋਈ ਜਿਹੜਾ ਵਾ ਉਹ ਮੁਖਤਾਰ ਅੰਸਾਰੀ ਸੀ ਉਹਦੇ ਵਿੱਚ ਕੋਈ ਡੈਫੀਨਿਟ ਇਹਦਾ ਨਾਂ ਨਹੀਂ ਹੈਗਾ ਇਹਨੂੰ ਲਿਆਂਦਾ ਗਿਆ ਪੋਸੀਬਿਲਿਟੀਜ਼ ਦੇ ਉੱਤੇ ਕਿ ਹਾਂ ਇਹ ਵੀ ਹੋ ਸਕਦਾ ਠੀਕ ਹੈ ਇਹੀ ਹੋ ਲੈਟ ਅਸ ਪ੍ਰਜ਼ਿਊਮ ਲੈਟ ਅਸ ਐਡਮਿਟ ਕਿ ਇਹੀ ਹੋਵੇ ਜੋ ਇਹਨਾਂ ਦਾ ਪੁਲਿਸ ਦਾ ਕੇਸ ਹੈ ਆਪਾਂ ਮੰਨ ਲਈਏ ਕਿ ਇਹ ਗੋਸਪਲ ਟਰੁੱਥ ਹੈ ਜੋ ਪੁਲਿਸ ਨੇ ਕੇਸ ਬਣਾਇਆ ਜੋ ਕੰਪਲੇਂਟ ਜਿਹੜੀ ਕੀਤੀ ਗਈ ਹੈ ਤਾਂ ਫਿਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਇਹਦਾ ਵੱਡਾ ਸੀਰੀਅਸ ਕੇਸ ਸੀ ਇਹਦਾ ਚਲਾਣ ਪੇਸ਼ ਹੋਣਾ ਚਾਹੀਦਾ ਸੀ ਚਲਾਣ ਪੇਸ਼ ਹੋਣ ਤੋਂ ਬਾਅਦ ਉਹਦੇ ਤੇ ਚਾਰਜ ਫਰੇਮ ਕੋਰਟ ਜਿਹੜੀ ਕਰਦੀ ਉਸ ਤੋਂ ਬਾਅਦ ਗਵਾਹੀਆਂ ਉਹਦੇ ਖਿਲਾਫ਼ ਹੁੰਦੀਆਂ ਜਿਹੜਾ ਕੰਪਲੇਨੈਂਟ ਸੀ ਉਹਦੀ ਗਵਾਹੀ ਹੁੰਦੀ ਕਿ ਹਾਂ ਮੈਂ ਇਹਦੀ ਆਵਾਜ਼ ਪਛਾਣਿਆ ਉਹਦੀ ਆਵਾਜ਼ ਦੇ ਸੈਂਪਲ ਲਏ ਹੁੰਦੇ ਕਿਉਂਕਿ ਘੱਟੋ ਘੱਟ ਜਿਹੜਾ ਉਹ ਕਿਤੇ ਨਾ ਕਿਤੇ ਰਿਕਾਰਡ ਹੋਈ ਹੋ ਤੁਸੀਂ ਬਾਟ ਸਾਹਿਬ ਇਹਨੂੰ ਫੇਕ ਕੇਸ ਮੰਨਦੇ ਹੋ ਜਾਂ ਸ਼ੱਕੀ ਕੇਸ ਮੰਨਦੇ ਹੋ ਕਹਿ ਦਿੱਤਾ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਕੋਈ ਵੀ ਜਿਹੜੀ ਪੋਸੀਬਿਲਿਟੀ ਹੈ ਉਹ ਰੂਲ ਆਊਟ ਨਹੀਂ ਕਰ ਸਕਦਾ ਕੁਛ ਵੀ ਪਰ ਮੈਂ ਜਿਹੜੀਆਂ ਸੰਭਾਵਨਾਵਾਂ ਵਾ ਉਹਦੇ ਬੇਸ ਤੇ ਕਰ ਰਿਹਾ ਕਿ ਏਡਾ ਵੱਡਾ ਸਕੇਸ਼ ਹੋ ਚਲਾਣ ਵੀ ਨਾ ਪੇਸ਼ ਕੀਤਾ ਗਿਆ ਹੋਵੇ ਹੁਣ ਤੱਕ ਸਵਾ ਦੋ ਸਾਲ ਹੋ ਗਏ ਹੋਣ ਤੇ ਫਿਰ ਜਿਹੜੀ ਇਨਵੈਸਟੀਗੇਸ਼ਨ ਉੱਥੇ ਦੀ ਉੱਥੇ ਖੜੀ ਹੋਵੇ ਤੇ ਜਿਹੜੇ ਕਨਕਲੂਜਨ ਹੈ ਉਹ ਕਲੀਅਰਲੀ ਆਪਾਂ ਜੋ ਹੈ ਚਲੋ ਠੀਕ ਠੀਕ ਮੈਂ ਵਾਪਸ ਆ ਰਿਹਾ ਪੁੱਲਰ ਸਾਹਿਬ ਇੱਕ ਬ੍ਰੇਕ ਲੈ ਲਵਾਂ ਬ੍ਰੇਕ ਤੋਂ ਵਾਪਸ ਆਊਂਗਾ ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ ਕਿ ਸੁਪਰੀਮ ਹੁਕਮਾਂ ਤੋਂ ਬਾਅਦ ਵੀ ਜਾਂਚ ਦੀ ਲੋੜ ਹੈ ਕੀ ਹੈ ਕਿਉਂਕਿ ਵਿਰੋਧੀ ਧਿਰਾਂ ਜਿਹੜੀਆਂ ਪੰਜਾਬ ਵਿੱਚ ਬੈਠੀਆਂ ਉਹ ਜਾਂਚ ਦੀ ਮੰਗ ਕਰਦੀਆਂ ਪਈਆਂ
वो किहड़ी जांच की मांग करदियां पईआं, जांच क्यों होनी चाहिए है, क्यों उन्होंने शक है, ये सारे सवाल है। वापस आ रहे हैं असीं वड़ा सवाल को पूछ रहे हैं, गैंगस्टर तो विधायक बने मुख्तार अंसारी, पंजाब तो यूपी तक दियां सरकारां क्यों पिड़ियां? राणा चहल, तुसीं इस गल दा जवाब दे सकते हो कि तुसीं चलान तक पेश नहीं कर सके, तुसीं उस बिल्डर नूं की जवाब दोवोंगे जिंदे कहन ते तुसीं सारे केस दर्ज कीता सीगा, इहदे लई जिम्मेवार कौन है? जेल मंत्री वाला सवाल वड्डा करिए जां गृह मंत्री वाला सवाल वड्डा करिए? केपी साहब, पहला तो जो आप बैठे हाँ बाट साहब ने गल की आ कि जी यूपी के उपरों फोन आया, कोई वॉइस के सैंपल नहीं ले गए, शायद एक प्रैस कॉन्फ्रेंस का लिंक हैगा जो इन्हों एडमिट किया कि जरा फरौती मंगी गई थी क्योंकि डायरैक्ट मुख्तियार अंसारी का ना लिया गया कि मैं बोल रहा, तो उस तो बाद कुलदीप चहल वालों पीसी की गई थी, तो उस तो बाद लिया की गल हुई थी। तो दूसरी गल रहेगी आप विरोधी तीन सवाल को चक दिए सर, प्रसम मनजीत जवाब ना दो ना, उन्होंने जवाब दे दो ना, वह जांच की मांग कर दी सर, जांच करवा लो। केपी साहब मेरी गल सुनो, पहली गल तो विरोधी धिर की किन्हां दी तुसीं गल करदे हो, सुखबीर बादल की गल करदे हो, आम आदमी पार्टी श्रोमणी अकाली दल दा दोनों जिन्हां ने केंद्र दे विच जिहड़ा प्रोफेसर साहब दस चुके आ किन्ने क्रिमिनल बंदे पार्लीमेंट च बैठे आ पंजाब दे विच, जिन्हां ने दस साल दे विच खुद पंजाब नूं गैंगस्टरां दी झोली दे विच पा दित्ता, उन्हां दीआं गल्लां करदे हो कि जी उह इल्जाम तराशियां कर रहे आ सरकार ते, सो इह जो मर्जी करन, इहनां दा काम आ सियासत करना, सियासत जिहड़ा मर्जी करी जाण। असीं देखिया चाहे किसान अंदोलन की गल हो, इन्हां दा सिर्फ इक्को मकसद हुंदा कि अच्छा दा वोट बैंक सेफ किवें करिए। हुण हो सकदा मुख्तियार अंसारी नूं इलैक्शन करके रख के उहदा पोलिटिकल होल्ड आ, पंजाब सरकार दी तां कोई इदां दी गल नहीं, इन्हां ने रख सरकार को अच्छा। राणा चहल जी, तुहानूं पता एक गैंगस्टर नूं रखण ते उहनूं भेजण ते सर किन्ना खर्चा आउंदा सर? सर इह पंजाब दी जनता दा पैसा सर, पंजाब दी जनता तां ही सवाल करदी पई है। ਤੁਸੀਂ ਸਰ ਫਿਰ ਲੈਣਾ ਕੀ ਸੀਗਾ ਜੇ ਸਰ ਤੁਸੀਂ ਚਲਾਨ ਨਹੀਂ ਪੇਸ਼ ਕਰਨਾ ਸੀ ਮੁਖਤਾਰ ਅੰਸਾਰੀ ਨੂੰ ਰੱਖ ਕੇ ਲੈਣਾ ਕੀ ਸੀ ਸਰ? ਤੁਸੀਂ ਇੰਨਾ ਖਰਚਾ ਕਰਤਾ ਸਰ ਤੁਸੀਂ ਉਹਤੇ? ਸਾਡੇ ਮੇਰੀ ਗੱਲ ਸੁਣੋ, ਲੈਣਾ ਕਿਉਂ ਨਹੀਂ ਸੀ? ਜਦੋਂ ਇੱਕ ਕੰਪਲੇਂਟ ਦਿੱਤੀ ਆ ਬੰਦੇ ਨੇ, ਉਹਦੇ ਤੋਂ ਫਰੌਤੀ ਮੰਗੀ ਗਈ ਆ, ਬਹੁਤ ਵੱਡਾ ਬਿਲਡਰ ਆ ਹੋਮਲੈਂਡ ਹਾਈਟਸ ਦਾ ਮਾਲਕ ਆ, ਤੇ ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ ਉਹਦੇ ਜਵਾਬ ਦੇ ਨਹੀਂ ਸਰਕਾਰ ਦੀ ਚਹਿਲ ਸਾਹਿਬ ਇਹਨੇ ਤਾਂ ਕੀਤਾ ਕੀ ਕਰਾਂਗੇ? ਤੇ ਫਿਰ ਉਹਨੂੰ ਜਵਾਬ ਕੀ ਦੋਗੇ ਸਰ? ਜਿਹੜੇ ਬਿਲਡਰ ਦਾ ਤੁਸੀਂ ਨਾਮ ਲੈ ਰਹੇ ਉਹਨੂੰ ਜਵਾਬ ਕੀ ਦੋਗੇ ਹੁਣ ਤੁਸੀਂ? ਮੇਰੀ ਗੱਲ ਸੁਣੋ, ਜੇ ਇੱਕ ਹੁਣ ਇਹ ਲੈ ਕੇ ਗਿਆ ਉੱਥੋਂ, ਇਹ ਆਪਦੀ ਕੇਸਾਂ ਦੀ ਪੁੱਛ ਗਿੱਛ ਵਾਸਤੇ ਲੈ ਕੇ ਗਿਆ, ਹੋ ਸਕਦਾ ਆਉਣ ਵਾਲੇ ਟਾਈਮ ਤੇ ਫਿਰ ਉਹਨੂੰ ਪੰਜਾਬ ਲਿਆਂਦਾ ਜਾਵੇ। ਅੱਛਾ, ਲਿਆਉਂਗੇ ਠੀਕ ਹੈ। ਪ੍ਰਸਮਜੀਤ ਸਿੰਘ, ਪ੍ਰਸਮਜੀਤ ਸਿੰਘ ਕੇਸਾਂ ਦੀ ਪੁੱਛ ਗਿੱਛ ਲਈ ਉੱਥੇ ਲੈ ਗਿਆ, ਇਹ ਫਿਰ ਕੋਸ਼ਿਸ਼ ਕਰਨਗੇ ਸਰ ਲੈ ਕੇ ਆਉਣਾ ਇਹਨਾਂ ਨੇ ਵਾਪਸ ਉੱਥੇ? ਨਹੀਂ ਨਹੀਂ, ਦੇਖੋ ਚਾਲ ਸਾਹਿਬ, ਆਪਾਂ ਥੋੜਾ ਜਿਹਾ ਜੇ ਤੁਸੀਂ ਤੇ ਵੈਸੇ ਕਈ ਵਾਰੀ ਬੜਾ ਉਹ ਕਰਦੇ ਹੁੰਦੇ ਗੱਲ ਖੁੱਲ ਕੇ ਕਰਦੇ ਹੁੰਦੇ ਆ, ਸਰਕਾਰ ਵਿਰੁੱਧ ਵੀ ਪਾਰਟੀ ਵਿਰੁੱਧ ਵੀ ਗੱਲ ਕਰ ਦਿੰਦੇ ਆ, ਇਸ ਗੱਲ ਦਾ ਇੱਕ ਜਿਹੜੇ ਸਾਡਾ ਪ੍ਰੋਗਰਾਮ ਵਿਊਅਰਸ ਵਾਚ ਕਰ ਰਹੇ ਆ ਉਹਨਾਂ ਨੂੰ ਕੀ ਜਵਾਬ ਆਪਾਂ ਦੇ ਸਕਦੇ ਹਾਂ ਕਿ 8 ਵਾਰੀ ਉੱਥੋਂ ਦੀ ਪੁਲਿਸ ਉਹਨੂੰ ਲੈਣ ਆਈ ਹੋਵੇ, ਆਪਾਂ ਇੱਕ ਚਲਾਨ ਵੀ ਨਾ ਪੇਸ਼ ਕੀਤਾ ਹੋਵੇ ਜਿਸ ਕਰਕੇ ਲੈ ਕੇ ਆਇਆ, 2.5 ਸਾਲ ਇੱਥੇ ਬਿਠਾ ਕੇ ਹੁਣ ਵੀ ਸੁਪਰੀਮ ਕੋਰਟ ਦੇ ਆਰਡਰਾਂ 'ਤੇ ਭੇਜਿਆ ਹੋਵੇ, ਆਪ ਨਹੀਂ ਭੇਜਿਆ, ਅਜੇ ਵੀ ਰੱਖਣ ਲਈ ਤਿਆਰ ਸੀਗੇ ਬੈਠੇ, ਛੱਡਣ ਲਈ ਤਿਆਰ ਨਹੀਂ ਸੀ। ਇਹਦੇ 'ਚ ਹਿੱਤ ਕੀ ਆਪਾਂ ਲੋਕਾਂ ਨੂੰ ਤਾਂ ਦੱਸਣਾ ਪਊ ਨਾ ਵੀ ਕੀ ਹਿੱਤ ਸੀਗੇ ਸਾਡੇ ਇਹਦੇ 'ਚ, ਵੀ ਜਿਸ ਕੰਮ ਲਈ ਲਿਆਂਦਾ ਉਹ ਕੰਮ ਵੀ ਨਹੀਂ ਕੀਤਾ, ਛੱਡਣ ਲਈ ਅੱਜ ਵੀ ਤਿਆਰ ਨਹੀਂ ਸੀ। ਇੱਕ ਗੱਲ ਜਿਹੜੀ ਮੈਨੂੰ ਲੱਗਦੀ ਹੈ ਕਿ ਦੇਖੋ, ਪਹਿਲਾਂ ਜਿਹੜੇ ਗੈਂਗਸਟਰ ਸੀਗੇ ਇਹ ਪੋਲੀਟੀਸ਼ੀਅਨ ਇਹਨਾਂ ਨੂੰ ਵਰਤਦੇ ਸੀ, ਪੰਜਾਬ 'ਚ ਵੀ ਵਰਤਣਾ ਪਿੱਛੇ ਸ਼ੁਰੂ ਕਰਤਾ ਸੀਗਾ, ਇਹਨਾਂ ਦੀ ਉਮਰ ਹੁੰਦੀ ਆ ਥੋੜ੍ਹੀ, ਇਹਨਾਂ ਦੇ ਕੁਛ ਜਿਹੜੇ ਉਹਨਾਂ 'ਚੋਂ ਸਿਆਣੇ ਸੀ ਉਹਨਾਂ ਨੂੰ ਇਹ ਲੱਗਾ ਵੀ ਯਾਰ ਅਸੀਂ ਇਹਨਾਂ ਦੇ ਕਰਦੇ ਹਾਂ, ਸਾਡੇ ਵੀ ਇਹੋ ਜਿਹੇ ਹੈਗੇ ਕਈ, ਵੀ ਆਪਾਂ ਸਿੱਧੀ ਪੋਲੀਟਿਕਸ ਕਿਉਂ ਨਹੀਂ ਕਰਦੇ, ਅਸੀਂ ਜੋ ਪੋਲੀਟੀਸ਼ੀਅਨਾਂ ਨੂੰ ਜਿਤਾਉਂਦੇ ਹਾਂ ਉਹ ਵਿੱਚ ਆ ਗਏ, ਹੁਣ ਉਹ ਇੱਕ ਤਕੜੇ ਤੌਰ 'ਤੇ ਬਣ ਵੀ ਗਏ। ਪਰ ਜਿਹੜੀ ਇਹ ਗੱਲ ਵਾਰ ਵਾਰ ਇਹ ਗੱਲ ਕਹਿੰਦੇ ਆ, ਮੈਨੂੰ ਐਸ ਵਾਰੀ ਉੱਥੋਂ ਹੁਣ ਕਿਉਂ ਲੈ ਕੇ ਗਏ ਆ, ਉਹਦੇ ਬਾਰੇ ਕੇ ਪੀ ਸਿੰਘ ਜੀ ਇਹ ਲੱਗਦਾ ਚੋਣਾਂ ਆਉਣੀਆਂ ਉਹ 'ਚ ਕਾਫੀ ਚਾਂਸ ਆ ਕਿ ਬਲੀ ਦਾ ਬੱਕਰਾ
ਬਣਾਉਣ ਵਾਲੀ ਗੱਲ ਫੇਕ ਐਨਕਾਊਂਟਰ ਜਾਂ ਜੇ ਹੋ ਕੇ ਕਿਉਂਕਿ ਪਹਿਲਾਂ ਇਮੇਜ ਤੇ ਇਹੀ ਹੈ ਕਿ ਗੈਂਗਸਟਰ ਆ ਹੁਣ ਉਹ ਜਿਸ ਤਰ੍ਹਾਂ ਕਹਿ ਹੀ ਰਹੇ ਆ ਭੁੱਲਰ ਜੀ ਕਿ ਉਹ ਮੁਸਲਮਾਨ ਗੈਂਗਸਟਰ ਤੇ ਹਿੰਦੂ ਗੈਂਗਸਟਰ ਉਹ ਹੁਣ ਮੁਸਲਮਾਨ ਗੈਂਗਸਟਰ ਆ ਉਹ ਇਸ ਕਰਕੇ ਯੂਪੀ ਗਿਆ ਰੱਬ ਉਹਦੀ ਭਲੀ ਕਰੇ ਅਸੀਂ ਤੇ ਅੱਲਾ ਤਾਲਾ ਉਹਦੇ ਤੇ ਮਿਹਰ ਕਰੇ देखो इस तरह है कि जो चहल साहब बार बार उन्होंने कवरअप करने की कोशिश कर रहे हैं उस केस दे विच अगर उन्होंने फड़िया गया सीगा तो बहुत छोटा जिहा केस है कोई बहुत इन्ना भी जिन्हें केस उत्ते हैगे उन्होंने विच बहुत एक छोटा जिहा केस है देखो उहदे विच मैं उही कह रहा हां जी उहदे विच अगर यह चलान पेश कर दे और वह जमानत रिप्लाई करता उन्होंने जमानत मिल जानी सी ज़्यादा तो ज़्यादा महीना दो महीने उन्हें इतने रख सकते सी इस करके उन्होंने चलान नहीं पेश किया भी हम जमानत ही ना हो ऐसे इतने बैठा रहे देखो सीधे तौर पर जिन्होंने कहते उसकी मदद की गई है कोई यह नहीं बिल्कुल जांच होनी चाहिए है इवन मैं कहना उस बिल्डर की भी जांच होनी चाहिए जिन्हें केस पाया सी उस तो बाद सुता क्यों रहा अगर कार्रवाई नहीं हो रही सुप्रीम कोर्ट जाता भी मेरी जान को खतरा है मेरे तो फरौती मंगी गई थी कोई कार्रवाई नहीं हो रही पुलिस कार्रवाई नहीं कर रही है पुलिस के खिलाफ जाता दोनों तरह की जांच मांगते हो बिल्कुल जांच मांगते हैं और दूसरा प्रोफेसर साहब की जी गल है भी अज उन्होंने क्यों बुलाया गया प्रोफेसर साहब जो की सरकार बनी है उदों की कोशिश कर रहे उन्होंने बुलाने की सुप्रीम कोर्ट ने हुण ऑर्डर किए हैं और अगर ये पहला ऑर्डर कर देंगे तो पहला चला जाता उ ठीक है बाट साहब ये दोनों तरह की जांच की मांग करते पे है क्या जो कंप्लेनेंट है उनकी भी जांच होनी चाहिए है उन्हें कंप्लेट की है किस आधार से की है जिस तरीके तुम दस्या भी केस के नाम का जिक्र किया गया मुख्तार अंसारी का तो जिहड़ी पंजाब सरकार ने उन्होंने ये शैल्टर दिता जिहड़े इल्जाम लगा रहे हैं उस शैल्टर की भी जांच होनी चाहिए है बाट साहब के पी सिंह जी जितों तक जो जांच का इशू है देखो जो एक एफ आई आर रजिस्टर हो जाती है तो वो जो केस है जज साहब के सामने जोड़ा जाता है तो जज साहब जोड़े है उही इंपावर है उन्होंने को ये जी है ताकत है उही अथोराइज है लीगली कि वह ये डिसाइड कर जरा केस है झूठा है ज नहीं झूठा है इस करके कोई जांच वाला जो इशू है ना वो तो नहीं जाता यह हो हाँ ये सारे कुछ की जी है तो जांच करा नहीं नहीं ਬਾਟ ਸਾਹਿਬ ਇਹ ਜਾਂਚ ਉਹ ਮੰਗ ਕਰਦੇ ਪਏ ਆ ਕਿ ਸ਼ੈਲਟਰ ਦਿੱਤਾ ਗਿਆ ਗਵਰਨਮੈਂਟ ਵੱਲੋਂ ਸਰ ਉਸ ਜਾਂਚ ਦੀ ਮੰਗ ਕਰਦੇ ਪਏ ਆ ਉਹ ਉਸੇ ਗੱਲ ਤੇ ਆ ਰਿਹਾ ਵੇਖੋ ਮੈਂ ਜਿਹੜਾ ਵਾ ਜ਼ਿਆਦਾ ਵੱਡਾ ਪੋਲੀਟੀਸ਼ੀਅਨ ਨਹੀਂ ਹੈ ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਇਸ ਦੋਨੋਂ ਇਸ ਇਸ਼ੂ ਦੇ ਉੱਤੇ ਇਹ ਪੰਜਾਬ 'ਚ ਰਹਿੰਦਾ ਚਾਹੇ ਯੂਪੀ 'ਚ ਰਹਿੰਦਾ ਕਿਤੇ ਨਾ ਕਿਤੇ ਸਿਆਸਤ ਜਿਹੜੀ ਆ ਉਹ ਇਨਵੋਲਵ ਹੈ ਹੁਣ ਕਿਸ ਕਰਕੇ ਉਹਨੂੰ ਇੱਥੇ ਰੱਖਿਆ ਗਿਆ ਕਿ ਉਹਦੇ ਨਾਲ ਬੈਕ 'ਚ ਦਰਦ ਹੈ ਬੈਕ ਪੇਨ ਉਹਦੇ ਹੈ ਉਹਦੇ ਨਾਲ ਸ਼ੂਗਰ ਹਾਈ ਹੈ जे तुसी इत्थे जिहड़े कहिंदी है ना साडे पंजाब दीआं जेलां दे जिहड़े ओवर क्राउडेड है जे तुसी सारिआं दी चैक कराओ तां 30% तों वध उह मरीज होणगे जिहड़े आ उह शुगर हाई उहनां दी होएगी देखो कोई शुगर हाई जिहड़ी है बैक पेन जिहड़ी है इह कोई बीमारी नहीं इह तां जिहड़ा ना जदों गवर्नमेंट मुलाजम ने किसे ने छुट्टी लैणी हुंदी है ना तां बड़ा सौखा कम है जी बैक पेन होगी ना इह कोई डिटेक्ट होवे ना कुछ होवे ना लैणा ना देणा दूसरी इह पहली बार होया है कि एक सूबा सरकार जिहड़ी है वो अक्यूज दे नाल दोषी दे नाल सुप्रीम कोर्ट दे विच खड़ी होवे जिथे उन्होंने वकील किया होवे कि हाँ नहीं ये जिहड़ा वा वो बाहर नहीं जाना क्योंकि इसकी सेहत जिहड़ी है बहुत माड़ी है हुण देखो ना तो जिहड़ियां वो कोई PGI की रिपोर्ट है कोई रिप्यूटेड इंस्टीट्यूशन जिहड़ियां होण जिन्हां ने उन्हूं एग्जामिन किया होवे कि हाँ वाकई यह जरा वा इतों जाके और एड्डी दूर तक यह सफर करना मुमकिन नहीं है पॉसीबिलिटी नहीं है क्योंकि उसकी सेहत जी खराब है वो तो जेल डॉक्टर जरा वा रिपोर्ट दे रहा और ठीक कर ठीक कर चल साहब तो सवाल है जरा सीरियस इशू है कि सुप्रीम कोर्ट के जाके इस गल से लड़ना पंजाब गवर्नमेंट का ठीक है दोषी आपका वकील कर रहा अपनी डिफेंस कर रहा ही हैज ए राइट पर गवर्नमेंट का जेड़ा वा उसे जाके खड़ना कि हाँ ये जेड़ा बंदा वा इन बाहर नहीं भेजना चाहिए दैट इज अ मैटर सर दिस इज नॉट द जॉब ऑफ द गवर्नमेंट ठीक ठीक राणा बजीर चल एक ब्रेक से जाने तो पहले एक सवाल का जवाब दे दो इतने तुम कहते रहे सर वो बीमार है वो सफर नहीं कर सकता ले जाया नहीं जा सकता हूँ तुम कहने लैके आना है सर वो टिकट ठीक कर लोगे तुसी? मेरी गल सुनो केपी साहब जे मान लो सफर की गल थी उदू बाद जो यूपी पहुंचता उतो का कोई मेडिकल रिपोर्ट आऊंगी उस बाद वास्ते कि लिया कि नहीं लिया पार्ट ऑफ गवर्नमेंट उन्होंने देखना कि लिया कि नहीं करना चलो ठीक ठीक है एक छोटा ब्रेक ले लिए ब्रेक तो वापस आवेंगे
ਇਹ ਪੋਲੀਟੀਕਲ ਡਿਮੈਂਸ਼ਨਸ ਹੈ, ਸਾਨੂੰ ਇਸ ਨੂੰ ਹੋਰ ਤਰੀਕੇ ਨਾਲ ਸਮਝਣਾ ਪਵੇਗਾ। ਇਹ ਮੁਖਤਾਰ ਅੰਸਾਰੀ ਇਕੱਲਾ ਗੈਂਗਸਟਰ, ਇਕੱਲਾ ਬਾਹੂਬਲੀ, ਇਕੱਲਾ ਡੌਨ ਜਾਂ ਜਿਹਨ 'ਤੇ ਮਰਡਰ ਦੇ ਕੇਸ ਹੈ, ਸਿਰਫ ਉੱਥੋਂ ਤੱਕ ਸੀਮਤ ਨਹੀਂ ਹੈਗਾ। ਇਹਦਾ ਬਹੁਤ ਵੱਡਾ ਕਨੈਕਸ਼ਨ ਹੈ, ਉਸ ਪੋਲੀਟੀਕਲ ਗਰਾਊਂਡ ਨੂੰ ਸਮਝਣ ਦੀ ਜ਼ਰੂਰਤ ਹੈ ਕੀ ਹੈ, ਕਿਉਂ ਦੋ ਸੂਬੇ ਦੀਆਂ ਸਰਕਾਰਾਂ ਆਪਸ ਵਿੱਚ ਭਿੜਦੀਆਂ ਰਹੀਆਂ ਇਸ ਮੁੱਦੇ 'ਤੇ। ਬਹੁਤ ਵੱਡੇ ਸਵਾਲ ਹੈ। ਵਾਪਸ ਆ ਰਹੇ ਬੜਾ ਸਵਾਲ, ਅਸੀਂ ਇਹ ਪੁੱਛ ਰਹੇ ਹਾਂ ਗੈਂਗਸਟਰ ਤੋਂ ਵਿਧਾਇਕ ਬਣੇ ਮੁਖਤਾਰ ਅੰਸਾਰੀ, ਪੰਜਾਬ ਤੋਂ ਯੂਪੀ ਤੱਕ ਦੀਆਂ ਸਰਕਾਰਾਂ ਕਿਉਂ ਭਿੜੀਆਂ? ਭੁੱਲਰ ਸਾਹਿਬ, ਤੁਸੀਂ ਉਹਨਾਂ ਨੂੰ ਯੂਪੀ ਦੇ ਵਿੱਚ ਲੈ ਕੇ ਜਾਣਾ ਸੀਗਾ, ਤੁਸੀਂ ਸੁਪਰੀਮ ਕੋਰਟ ਦੇ ਵਿੱਚ ਸਾਰਾ ਕੇਸ ਲੜਿਆ, ਬੜੇ ਵੱਡੇ ਵੱਡੇ ਕੇਸ ਹੈ, ਹੀਨੀਅਸ ਕ੍ਰਾਈਮ ਤੱਕ ਦੇ ਕੇਸ ਉੱਥੇ ਹੈਗੇ ਆ ਉੱਤੇ ਮੁਖਤਾਰ ਅੰਸਾਰੀ ਦੇ। ਹੁਣ ਮਾਮਲਾ ਕਿੱਥੇ ਅੱਗ ਨਿਬੜਾ? ਹੁਣ ਸਿਆਸਤ ਮੁੱਕ ਗਈ ਕਿ ਹੁਣ ਸਿਆਸਤ ਸ਼ੁਰੂ ਹੋਈ ਹੈ? ਨਹੀਂ ਦੇਖੋ, ਗੱਲ ਸੁਣੋ, ਇਹ 'ਚ ਕੋਈ ਸਿਆਸਤ ਨਹੀਂ। ਅਗਰ ਕੋਈ ਵੀ ਗੈਂਗਸਟਰ ਹੈਗਾ ਔਰ ਸਰਕਾਰ ਅਗਰ ਜਾਂ ਉੱਥੋਂ ਦੀ ਪੁਲਿਸ ਜਿਹੜੀ ਹੈ, ਹੋਮ ਮਿਨਿਸਟਰੀ ਜਿਹੜੀ ਹੈ ਜਾਂ ਹੋਮ ਜਿਹੜਾ ਡਿਪਾਰਟਮੈਂਟ ਹੈ, ਅਗਰ ਉਹਨੂੰ ਡਿਮਾਂਡ ਕਰਦਾ ਹੈਗਾ ਉੱਥੇ ਕੇਸ ਅੱਗੇ ਫਰਦਰ ਚਲਾਉਣੇ ਹੈਗੇ ਆ, ਤਾਂ ਉਹ 'ਚ ਗਲਤ ਕੀ ਹੈ? ਗਲਤ ਇਹ ਹੈ ਕਿ ਤੁਸੀਂ ਇੱਕ ਅਕਿਊਜ਼ ਨੂੰ ਜਿਹੜਾ ਇੱਕ ਸਟੇਟ ਦੇ ਵਿੱਚ ਅੱਜ 20-25 ਕੇਸਾਂ ਦੇ ਵਿੱਚ ਜਾਂ ਉਸ ਤੋਂ ਜ਼ਿਆਦਾ ਕੇਸਾਂ ਦੇ ਵਿੱਚ ਇਨਵੋਲਵ ਹੈ ਔਰ ਉਹਦੀ ਡਿਮਾਂਡ ਹੈਗੀ ਹੈ ਉੱਥੇ ਕਿ ਉਹਦੇ 'ਤੇ ਕੇਸ ਚੱਲਣੇ ਚਾਹੀਦੇ ਹੈ, ਉਹਦੀ ਜੋ ਵੀ ਸਜ਼ਾ ਬਣਦੀ ਉਹਨੂੰ ਅੱਗੇ ਮਿਲਣੀ ਚਾਹੀਦੀ ਹੈ, ਉਹਨੂੰ ਤੁਸੀਂ ਸ਼ੈਲਟਰ ਕਰੋ ਜਾਂ ਇਹ ਬੈਟਰ ਹੈਗਾ ਵੀ ਇੱਕ ਸਰਕਾਰ ਜਿਹੜੀ ਉਹਨੂੰ ਲੈ ਕੇ ਜਾ ਰਹੀ ਹੈ ਇਸ ਕਰਕੇ ਕਿਉਂਕਿ ਉਹ ਕੇਸ ਸੋਲਵ ਕਰਨੇ ਅਸੀਂ। ਤੁਸੀਂ ਲੀਗਲੀ ਲੜਦੇ ਪਏ, ਪੋਲੀਟੀਕਲੀ ਲੜਦੇ ਪਏ? ਨਹੀਂ, ਲੀਗਲੀ ਲੜ ਰਹੇ। ਅਗਰ ਲੀਗਲੀ ਲੜ ਰਹੇ ਤਾਂ ਹੀ ਸੁਪਰੀਮ ਕੋਰਟ ਤੋਂ ਲੈ ਕੇ ਗਏ। ਅਗਰ ਪੋਲੀਟੀਕਲੀ ਲੜ ਰਹੇ ਹੁੰਦੇ, ਲੜਾਈ ਪੋਲੀਟੀਕਲੀ ਕਿਉਂ ਆ ਰਹੀ ਹੈ? ਜੇ ਪੋਲੀਟੀਕਲੀ ਲੜ ਰਹੇ ਹੁੰਦੇ ਫਿਰ ਤਾਂ ਕੈਪਟਨ ਸਾਹਿਬ ਨੂੰ ਇਹ ਕਹਿੰਦੇ ਕਿ ਭਾਈ ਤੁਸੀਂ ਇਹਨੂੰ ਛੱਡੋ, ਅਸੀਂ ਸੁਪਰੀਮ ਕੋਰਟ ਕਿਉਂ ਜਾਂਦੇ? ਔਰ ਜਦੋਂ 8 ਵਾਰੀ ਪੁਲਿਸ ਇੱਥੋਂ ਮੁੜ ਕੇ ਗਈ ਹੈ ਯੂਪੀ ਦੀ, ਅਤੇ ਅੱਜ ਹੋਮ ਜਿਹੜਾ ਹੈਗਾ ਕੈਪਟਨ ਸਾਹਿਬ ਦੇ ਕੋਲ ਹੈ, ਜਿਹੜੇ ਚੀਫ ਮਿਨਿਸਟਰ ਨੇ ਉਹਨਾਂ ਦੇ ਕੋਲ ਹੈ, ਅਤੇ ਉਹਨਾਂ ਨੂੰ ਇੰਨਾ ਅੜਨ ਦੀ ਲੋੜ ਹੀ ਨਹੀਂ ਸੀਗੀ। ਔਰ ਸਰਕਾਰ ਆਪਣੇ ਵੱਲੋਂ ਵਕੀਲ ਕਰਕੇ ਉੱਥੇ ਕਿਉਂ ਭੇਜੇ ਉਹਨਾਂ ਨੂੰ ਬਚਾਉਣ ਵਾਸਤੇ ਉਹਨੂੰ? ਰਸਮਜੀਤ ਸਿੰਘ ਸਰ, BSP ਦੀ ਕੋਈ ਅੰਤੇ ਟਿੱਪਣੀ ਆਈ ਹੈ ਸਰ, ਕੋਈ ਵੱਡੀ ਟਿੱਪਣੀ? ਸਰ ਮੇਰੇ ਧਿਆਨ ਵਿੱਚ ਨਹੀਂ ਹੈਗਾ, ਮੇਰੇ ਵੀ ਕੋਈ ਇਹੋ ਜਿਹਾ ਧਿਆਨ 'ਚ ਨਹੀਂ ਹੈ। ਬੜੀ ਹੈਰਾਨੀ ਦੀ ਗੱਲ ਹੈ, ਕਲੀਅਰ ਕਰ ਦਿੰਦਾ ਕਿ ਕਲੀਅਰ ਕਰਵਾ ਦਈਏ ਭੁੱਲਰ ਸਾਹਿਬ ਤੋਂ, ਯੂਪੀ ਦੀ ਪੋਲਿਟਿਕਸ ਨੂੰ ਜਾਣਦੇ ਚੰਗੀ ਤਰ੍ਹਾਂ। ਦੇਖੋ, ਇਸ ਤਰ੍ਹਾਂ ਹੈ ਕਿ BSP ਤੋਂ ਲੜਿਆ, MLA ਬਣਿਆ, 96 ਸਟਾਰਟ ਹੋਇਆ ਸੀਗਾ, ਉਸ ਤੋਂ ਬਾਅਦ ਉਹਨੇ ਇੱਕ ਆਪਣੀ ਪਾਰਟੀ ਤਿਆਰ ਕਰ ਲਈ ਸੀ ਜਿਹਦੇ ਤੋਂ ਥਰੂ ਉਹ ਟਾਈ ਅਪ ਕਰਕੇ ਲੜਦਾ ਰਿਹਾ। ਇਸ ਕਰਕੇ BSP ਕਿਤੇ ਬੋਲੇਗੀ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦਾ ਕੋਈ ਵੀ ਲੀਡਰ ਜਿਹੜਾ ਅੱਗੇ ਆਏਗਾ। ਔਰ ਅੱਜ ਦੀ ਪੋਜੀਸ਼ਨ ਇਹ ਹੈਗੀ ਹੈ ਕਿਉਂਕਿ ਜਿਹੜੀ ਗੈਂਗਸਟਰਾਂ ਸਿਰ ਦੇ ਉੱਤੇ ਉੱਥੋਂ ਦੀ ਪੋਲਿਟਿਕਸ ਚੱਲਦੀ ਸੀ, ਉੱਥੋਂ ਹਰ ਕੋਈ ਆਪਣਾ ਪਲਾ ਚੜ੍ਹ। ਯੂਪੀ ਦੇ ਵਿੱਚ ਕਿਹੜੀ ਪੋਲਿਟਿਕਸ ਬੋਲੂਗੀ ਸਰ ਫਿਰ ਮੁਖਤਾਰ ਅੰਸਾਰੀ ਦੇ ਲਈ? ਕੋਈ ਬੋਲੂਗਾ? ਦੇਖੋ, ਮੈਨੂੰ ਲੱਗਦਾ ਕਿ ਉਹਦੇ ਸਾਥ ਕੋਈ ਦੇਣ ਵਾਲਾ ਹੋਊਗਾ, ਲੇਕਿਨ ਪੰਜਾਬ ਸਰਕਾਰ ਬੜੇ ਖੂਬ ਅਤੇ ਫਿਰ ਜੇ ਕਾਂਗਰਸ ਇੱਥੇ ਸਾਥ ਦੇ ਰਹੀ ਫਿਰ ਉੱਥੇ ਵੀ ਦਊਗੀ ਨਾ? ਨਹੀਂ, ਉੱਥੇ ਦੇਖੋ ਕਾਂਗਰਸ ਵਾਸਤੇ ਉੱਥੋਂ ਦਾ ਮੈਦਾਨ ਡਿਫਰੈਂਟ ਹੈ, ਇੱਥੋਂ ਦਾ ਮੈਦਾਨ ਡਿਫਰੈਂਟ ਹੈ। ਮੈਨੂੰ ਸਮਝ ਆ ਦੋ ਨਾ, ਉੱਥੋਂ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਇਸ਼ਾਰੇ 'ਤੇ ਸਾਰਾ ਕੁਝ ਚੱਲ ਰਿਹਾ। ਅਦਰਵਾਈਜ਼ ਮੇਰਾ ਖਿਆਲ ਤੁਸੀਂ ਪ੍ਰਿੰਕਾ ਸਾਹਿਬ ਨੂੰ ਜਾਂ ਪੰਜਾਬ ਸਰਕਾਰ ਨੂੰ, ਤੁਸੀਂ ਪ੍ਰਿੰਕਾ ਗਾਂਧੀ ਸਵਾਲ ਕਰ ਰਹੇ ਹੋ? ਬਿਲਕੁਲ ਸਿੱਧੇ ਤੌਰ ਤੇ ਕਰ ਰਹੇ ਹਾਂ। ਆਪਣੀ ਇੰਟੈਲੀਜੈਂਸ ਤੇ ਭਰੋਸਾ, ਉਹਨਾਂ ਨੂੰ ਗੈਂਗਸਟਰ ਤੇ ਭਰੋਸਾ, ਜਿਹੜੇ ਉਹ ਨਿੱਜੀ ਉਹਨਾਂ ਨੂੰ ਰੱਖਦੇ ਆ, ਉਹ ਉਹਨਾਂ ਨੂੰ ਚਾਰ ਪੈਸੇ ਵੀ ਦਿੰਦੇ ਆ, ਨਾਲੇ ਇਹਨਾਂ ਦੀ ਪ੍ਰੋਟੈਕਸ਼ਨ ਵੀ ਕਰਦੇ। ਇਹ ਹਾਲਤ ਬਣੀ ਪਈ ਆ, ਤੇ ਹੋਰ ਪੋਲਿਟਿਕਸ ਕਿਵੇਂ ਚੱਲ ਰਹੀ ਆ? ਆ ਪੱਛਮੀ ਬੰਗਾਲ 'ਚ ਜਾ ਕੇ ਆ, ਹੁਣੇ ਤੁਹਾਡੇ ਬਾਠ ਸਾਹਿਬ ਦੱਸੀ ਤੇ ਜਾਂਦੇ ਸੀ ਜਦੋਂ ਅਜੇ ਸਾਡਾ ਪ੍ਰੋਗਰਾਮ ਨਹੀਂ ਚੱਲਿਆ ਕਿ ਉੱਥੇ ਕੀ ਹੋ ਰਿਹਾ, ਕਿ 12 ਵਜੇ ਤੱਕ ਸਾਰੀਆਂ ਵੋਟਾਂ ਪੈ ਗਈਆਂ ਹੋਈਆਂ ਸੀ, 90% ਤੇ ਬੰਦਾ ਕੋਈ ਨਹੀਂ ਸੀ। ਇਹ ਹਾਲਤ ਤੇ ਧਰਾਤਲ ਦੇ ਉੱਤੇ ਰਾਜਨੀਤੀ ਦੀ ਹੋ ਚੁੱਕੀ ਹੈ ਕਿ ਮਸਲ ਪਾਵਰ ਹੈ, ਕੋਈ ਪੀਪਲਸ ਪਾਵਰ ਜਾਂ ਪੀਪਲਸ ਓਪੀਨੀਅਨ ਨਹੀਂ ਹੈ ਇਲੈਕਸ਼ਨਾਂ ਦੇ ਉੱਤੇ। ਇਲੈਕਸ਼ਨਾਂ ਹੁਣ ਆਉਣੀਆਂ, ਇਹੋ ਜਿਹੀਆਂ ਸਾਰੀਆਂ ਚੀਜ਼ਾਂ ਜਿਹੜੇ ਇਹੋ ਜਿਹੇ ਮਹਾਰਥੀ ਉਹਦਾ ਵਰਤੋਂ ਤੇ ਦੁਰਵਰਤੋਂ ਜੋ ਜਿਹਦੀ ਆ ਉਹ ਕੀਤੀ ਜਾਊਗੀ, ਜਿਹਦਾ ਜਿੱਥੇ ਦਾ ਲੱਗ ਗਿਆ ਉਹਦਾ ਆਪਣਾ ਫਾਇਦਾ ਲਾਊਗਾ। ਉਹਦੇ 'ਚ ਅੰਸਾਰੀ ਦੀ ਆਪਣੀ ਕੋਈ ਕਹਿੰਦੇ ਨਹੀਂ ਬਹੁਤੀ ਪੁੱਛਣੀ, ਉਹ ਜਿਹੜੀਆਂ ਬਾਕੀ ਪੋਲੀਟੀਕਲ ਪਾਰਟੀਆਂ ਕਿਹਨੂੰ ਕਿਹਦਾ ਕਿਸ ਤਰੀਕੇ ਨਾਲ ਲਾ ਆ, ਉਹਨੂੰ ਹੀਰੋ ਬਣਾਉਣ ਦੇ ਵਿੱਚ ਜਾਂ ਉਹਨੂੰ ਜੀਰੋ ਬਣਾਉਣ ਦੇ ਵਿੱਚ ਜਾਂ ਉਹਨੂੰ ਖਤਮ ਕਰਨ ਦੇਣ ਦੇ ਵਿੱਚ, ਉਸੇ ਤਰੀਕੇ ਨਾਲ ਰਾਜਨੀਤੀ ਉਹਦੇ ਬਾਰੇ ਫਿਊਚਰ ਬਾਰੇ ਫੈਸਲਾ ਕਰੂਗੀ। ਬਾਠ ਸਾਹਿਬ, ਜਿਹੜਾ ਮੁਖਤਾਰ ਅੰਸਾਰੀ ਦੇ ਪਰਿਵਾਰ ਵੱਲੋਂ ਖਦਸ਼ਾ ਪਟਾਇਆ ਜਾ ਰਿਹਾ ਵਾਰ ਵਾਰ, ਫਰਜ਼ੀ ਇਨਕਾਊਂਟਰ ਦਾ ਸੁਰੱਖਿਆ ਦਾ ਹਵਾਲਾ ਦਿੱਤਾ ਜਾ ਰਿਹਾ, ਬਹੁਤ ਕੁਛ ਹੈ। ਬਾਠ ਸਾਹਿਬ, ਕੋਈ ਵੀ ਦੋਸ਼ੀ ਹੋਵੇ ਉਹਦੇ ਵੀ ਉਨੇ ਹੀ ਹੱਕ ਬਣਦੇ ਆ, ਸੰਵਿਧਾਨ ਉਹਨੂੰ ਹੱਕ ਦਿੰਦਾ, ਕਾਨੂੰਨ ਹੱਕ ਦਿੰਦਾ। ਸਰ ਉਸ ਪਰਿਵਾਰ ਨੇ ਇਹ ਪੈਂਤੜਾ ਅਪਣਾਇਆ ਜਾਂ ਵਾਕਈ ਉਹਦਾ ਸ਼ੱਕ ਜਾਇਜ਼ ਹੈ? ਦੇਖੋ ਜੀ, ਆਪਾਂ ਜਿਹੜਾ ਨਾ ਸਿਰਫ ਪ੍ਰੋਬੇਬਿਲਿਟੀਜ਼ ਜਿਹੜੀਆਂ ਸੰਭਾਵਨਾਵਾਂ ਦੇ ਬੇਸ ਤੇ ਹੀ ਆਪਾਂ ਜਿਹੜੀ ਆ ਉਹ ਗੱਲ ਕਰ ਸਕਦੇ ਹਾਂ, ਉਹਦੇ ਪਿੱਛੇ ਕੀ ਆ, ਇਹ ਤਾਂ ਪਰਿਵਾਰ ਜਾਂ ਜਿਹੜੇ ਅਪਰੋਚ ਕਰ ਰਹੇ ਉਹੀ ਗੱਲ ਉਹੀ ਜਾਣਦੇ ਆ। ਪਰ ਇੱਕ ਗੱਲ ਅਸੀਂ ਦੇਖੀ ਆ ਯੂਪੀ ਦੇ ਵਿੱਚ, ਜੇ ਤੁਸੀਂ ਪਿਛਲੇ ਸਮੇਂ ਤੋਂ ਦੇਖਿਆ ਹੋਵੇ ਕਿ ਜਦੋਂ ਜਿਹੜੇ ਦੋਸ਼ੀਆਂ ਨੂੰ ਜਿਹੜਾ ਵਾ ਸ਼ਰੇਆਮ ਜਿਹੜੇ ਆ ਉਹਨਾਂ ਦੇ ਇਨਕਾਊਂਟਰ ਬਣਾ ਕੇ ਜਿਹੜੇ ਆ ਉਹਨਾਂ ਨੂੰ ਖਤਮ ਕੀਤਾ ਹੋਵੇ, ਉਹ ਰੇਪ ਕੇਸ ਵਾਲਾ ਜਿਹੜਾ ਅਕਿਊਜ਼ ਸੀ ਭੋਪਾਲ ਤੋਂ ਕਿਸ ਤਰ੍ਹਾਂ ਚੱਲਿਆ ਤੇ ਕਿਸ ਤਰ੍ਹਾਂ ਆਇਆ ਤੇ ਬਿਲਕੁਲ ਜਦੋਂ ਉਹਦੇ ਨੇੜੇ ਪਹੁੰਚ ਗਿਆ 20-25 ਕਿਲੋਮੀਟਰ ਪਹਿਲਾਂ ਤਾਂ ਬਾਕੀ ਪੱਤਰਕਾਰ ਰੋਕ ਕੇ ਤੇ ਸਾਰਾ ਕੁਝ ਹੋਇਆ
इस तो इलावा जेडे होर भी दोषी से चार पांच जेडे है उन्होंने भी जरा वो होया इस करके प्रोबेबिलिटीज जेडिया वा ये हो सकती ने कि हाँ वाकई जरा वा उन्होंने खतरा हो सकता वो जान को ये आप जरा वा कोई अज जो नहीं कह सकते। दूसरी गल जी भुल्लर साहब ने भी कही है कि ठीक है यूपी गवर्नमेंट का जरा वा राइट है कानूनी तौर के उत्ते वो जरा मंग सकते हैं कि हाँ इतने खिलाफ केस चल रहे हैं तो इतने जरा वा असं उन्होंने केसा भुगता क्योंकि साडा सिस्टम यह है कि जिन्ना चिर तक दोषी कोर्ट के हाजिर नहीं है तो जी क्रिमिनल प्रोसीडिंग है वह कंटिन्यू नहीं होंगी प्रोग्रेस नहीं करती है। पर सवाल जो भी किया जरा मैं भी जो इशारे ने किया कि सियासत है भी सवा दो साल हो गए वाई टूडे ये टाइमिंग जरा वा वो तीन महीने तो बाद दो महीने तो बाद जो ठीक है इतों पुलिस का रिमांड खत्म हो गया चलान पेश नहीं किया गया उदो भी तो जो कोर्ट जा सकती सी यूपी गवर्नमेंट कि हाँ यह सबू लड़ींदा है सीरीयस जो केस ये खिलाफ है हेनियस क्राइम किए हैबिचुअल ऑफेंडर है तो इस करके असं ले जाना चाहते हैं जज जो प्रोटेक्शन वारंट दिंदा है तो उस नूं कोई भी रोक नहीं सकता है उन्हें उत्थे ले जा सकदे राणा बलजीत चहल जो बाट साहब ने दसिया उन्होंने कानूनी नुकता भी दसा सियासी नुकता भी दसा यूं लगता पे दोनों फ्रेंडली मैच खेलते पे सी नहीं नहीं केपी साहब मैं मेरी गल मैं तुहानू पहला ही गल कीती है गल मैं करनी सी चलो बाट साहब ने गल कर दी कि पहली तो अगर भुल्लर साहब कह रहे हैं कि सानू चार साल हो गए जोर लाउंदिआं नूं पहले आपके सैक्शन दे विच देख लो तुसीं जदों दुबारा डिबेट सुन के अजे दो साल होया उहनूं इत्थे लिआंदे नूं दो साल तो पहला उहदी मंग क्यों नहीं कीती यूपी पुलिस ने एंड जदों इलैक्शन आ साल रहिंदा उदों क्यों चहल साहब अठ बार यूपी पुलिस आई है अठ बार लैन वास्ते आई है कोर्ट दे ऑर्डर लेके शिकायत दे उपर हमला करना किते ना किते ओनू साडा जेड़ा एक किसान अंदोलन आ ओनू फेल करन दी कोशिश सी चहल साहब मैं चाहता है इलेक्शन नेड़े आ गई है बोझ लगता हो इस करके उधर तोड़ता गल है चहल साहब खिलाफ खड़े हुए बचाया कोई लीगल मेडिकल ओपिनियन नहीं भुल्लर साहब भुल्लर साहब पुलिस इतों भी जाती रही है राम रहीम को भी जाती रही है उतो का भी पता सू ऐसा ना करो सारी सियासत का पता कि करती है बाकी जितों तक खदशा दिखाया जा रहा है तुम जो कह रहे हो भी जाते मार देना या की कर देना है देखो उन्हें इन्ने क पाप किए ने इन्ने कोदे विरोधी ने इन्ने क गैंगस्टर और गैंगस्टर आपस में विरोधी ने उत्थे चलो राणा चहल तुहाडा भी बहुत धन्यवाद बाट साहब तुहाडा भी बहुत धन्यवाद तुसीं लीगली ते पॉलिटिकली सब कुछ दस्सिया है मुख्तार सरकार ते कनैक्शन इस कनैक्शन नूं तुसीं इस चर्चा दे विच चंगी तरह समझ गए होंगे पहला जिन्नी कि मैनूं समझ हैगी आ पंजाब दे विचों गैंगस्टर भज के यूपी जाते होंगे सके तो हुण गैंगस्टर यूपी वाला जे पंजाब विच इन्नी देर रह गया तो सवाल अपने आप उठने इसलिए सवाल उठ रहे कनैक्शन है कि बहुत धन्यवाद।